ਨਮਸਕਾਰ, ਸਤਿ ਸ਼੍ਰੀ ਅਕਾਲ। ਹੈਲੋ ਗਲੋਬਲ ਪੰਜਾਬ ਸ਼ੋਅ 'ਚ ਨੌਰਥ ਅਮਰੀਕਾ ਦੇ ਗਲੋਬਲ ਪੰਜਾਬ ਟੀਵੀ ਅਤੇ ਕੈਨੇਡਾ ਦੇ ਚੈਨਲ ਪੰਜਾਬੀ ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਆਪਾਂ ਮੁੱਖ ਤੌਰ 'ਤੇ ਗੱਲ ਕਰਾਂਗੇ ਵਿਸਾਖੀ ਦੇ ਪਵਿੱਤਰ ਤਿਉਹਾਰ ਦੀ। ਇਸ ਮੌਕੇ 'ਤੇ ਜਿਹੜੀਆਂ ਸਿਆਸੀ ਕਾਨਫਰੰਸਾਂ ਅੱਜ ਤਲਵੰਡੀ ਸਾਬੋ 'ਚ ਹੋਣੀਆਂ ਨੇ, ਉਸ ਬਾਰੇ ਤਾਂ ਕੱਲ੍ਹ ਦੇ ਸ਼ੋਅ 'ਚ ਗੱਲ ਕਰਾਂਗੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕੈਨੇਡਾ ਦੇ ਓਟਾਵਾ ਸ਼ਹਿਰ 'ਚ ਮਨਾਈ ਗਈ ਵਿਸਾਖੀ ਬਾਰੇ। ਇਸ ਤੋਂ ਅਤੇ ਇਹੋ ਜਿਹੀਆਂ ਹੋਰ ਭਾਵਨਾਵਾਂ ਯਾਨੀ ਜੈਸਚਰਸ ਤੋਂ ਅਸੀਂ ਕੀ ਲੈਸਨ, ਕੀ ਸਿੱਖ ਲੈ ਸਕਦੇ ਹਾਂ, ਇਹ ਆਪਾਂ ਅੱਜ ਵਿਚਾਰਾਂਗੇ। ਜੇ ਸਮਾਂ ਰਿਹਾ ਤਾਂ ਚੱਲ ਰਹੇ ਪਾਣੀਆਂ ਦੇ ਵਿਵਾਦ ਉੱਤੇ ਵੀ ਗੱਲ ਕਰਾਂਗੇ। ਪਰ ਉਸ ਤੋਂ ਪਹਿਲਾਂ ਰੋਜ਼ ਵਾਂਗੂ ਮੈਂ ਇੱਕ ਵਾਰੀ ਫਿਰ ਦੱਸ ਦੇਵਾਂ ਕਿ ਤੁਸੀਂ ਇਸ ਸ਼ੋਅ ਨੂੰ ਨੌਰਥ ਅਮਰੀਕਾ ਦੇ ਪੈਸਿਫਿਕ ਟਾਈਮ ਮੁਤਾਬਿਕ ਯਾਨੀ ਕੈਲੀਫੋਰਨੀਆ ਅਤੇ ਬ੍ਰਿਟਿਸ਼ ਕੋਲੰਬੀਆ ਇਲਾਕਿਆਂ 'ਚ ਸ਼ਾਮ 5:30 ਅਤੇ ਈਸਟਰਨ ਟਾਈਮ ਮੁਤਾਬਿਕ ਯਾਨੀ ਨਿਊਯਾਰਕ ਅਤੇ ਟੋਰੋਂਟੋ ਇਲਾਕਿਆਂ 'ਚ ਸ਼ਾਮੀ 8:30 ਮੰਡੇ ਤੋਂ ਫਰਾਈਡੇ ਲਾਈਵ ਦੇਖ ਸਕਦੇ ਜੇ। ਲਾਈਵ ਸਿਰਫ ਦੇਖ ਹੀ ਨਹੀਂ ਸਕਦੇ, 'ਚ ਹਿੱਸਾ ਵੀ ਲੈ ਸਕਦੇ ਜੇ। ਭਾਰਤੀ ਸਮੇਂ ਅਨੁਸਾਰ ਇਹ ਸ਼ੋਅ ਸਵੇਰੇ 6:00 to 7:00 ਲਾਈਵ ਹੁੰਦਾ ਵਾ। ਹੁਣ ਆਉਂਦੇ ਹਾਂ ਅੱਜ ਦੇ ਮਸਲੇ 'ਤੇ। 11 ਅਪ੍ਰੈਲ ਨੂੰ ਕੈਨੇਡਾ ਦੀ ਰਾਜਧਾਨੀ ਓਟਾਵਾ 'ਚ ਇੱਕ ਬਹੁਤ ਵਿਲੱਖਣ ਪ੍ਰੋਗਰਾਮ ਉਲੀਕਿਆ ਗਿਆ। ਇਹ ਪ੍ਰੋਗਰਾਮ ਸੀ ਵਿਸਾਖੀ ਦੇ ਮੌਕੇ 'ਤੇ ਉੱਥੇ ਕੀਤਾ ਗਿਆ ਸਮਾਗਮ। ਇਸ ਮੌਕੇ 'ਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਪੰਜਾਬੀਆਂ ਅਤੇ ਸਿੱਖਾਂ ਦੇ ਨਾਂ ਆਪਣਾ ਸੁਨੇਹਾ ਵੀ ਸੁਣਾਇਆ, ਜੋ ਸਾਡੇ ਸਾਰਿਆਂ ਵਾਸਤੇ ਬਹੁਤ ਫਖਰ ਦੀ ਗੱਲ ਹੈ। ਹੋਰ ਤੇ ਹੋਰ ਉਹਨਾਂ ਦੀ ਸਿੱਖ ਭਾਈਚਾਰੇ ਨਾਲ ਜੁੜਨ ਦੀ ਕੋਸ਼ਿਸ਼ ਬਹੁਤ ਸ਼ਲਾਘਾਯੋਗ ਹੈ। ਸਾਰੇ ਪਾਸਿਓਂ ਇਹਦੀ ਤਾਰੀਫ ਕੀਤੀ ਗਈ ਹੈ। ਜਿਨ੍ਹਾਂ ਨੇ ਇਹ ਸੁਨੇਹਾ ਸੁਣਿਆ ਉਹਨਾਂ ਦੇਖਿਆ ਕਿ ਕਿਵੇਂ ਜਸਟਿਨ ਟਰੂਡੋ ਨੇ ਗੁਰਫਤਿਹ ਵੀ ਬੁਲਾਈ। ਉਹ ਸੁਣਦੇ ਹਾਂ ਉਹਨਾਂ ਕੀ ਕਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਆਲ, ਥੈਂਕ ਯੂ ਟੂ ਆਲ ਦ ਸੰਗਤ ਫੋਰ ਬੀਇੰਗ ਹੇਅਰ ਟੁਡੇ ਅਕ੍ਰੋਸ ਆਰ ਕੰਟਰੀ ਐਟ ਨਗਰ ਕਿਰਤਾਨਸ ਐਂਡ ਇਨ ਗੁਰਦੁਆਰਸ। ਵੀ ਵਿਲ ਸੀ ਹੰਡਰਡਸ ਆਫ ਥਾਊਜ਼ੰਡਸ ਆਫ ਕੈਨੇਡੀਅਨਸ ਸੈਲੀਬ੍ਰੇਟਿੰਗ ਦ ਕ੍ਰੀਏਸ਼ਨ ਆਫ ਖਾਲਸਾ ਇਨ 1699 ਬਾਈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਵੈਨ ਵੀ ਰਿਫਲੈਕਟ ਔਨ ਦ ਕ੍ਰੀਏਸ਼ਨ ਆਫ ਖਾਲਸਾ, we think of the call that Guru Gobind Singh Ji made for 5 brave volunteers to be inducted into the Khalsa. What Guru Gobind Singh Ji had in mind was a society based on equality. Those 5 individuals came from different religions, castes and professions. ਸਾਡੇ ਇੱਥੇ ਵੀ ਕਦੇ ਕਦਾਈ ਇਹੋ ਜਿਹੇ ਫੰਕਸ਼ਨਸ ਦੀ ਗੂੰਜ ਪਾਰਲੀਮੈਂਟ ਜਾਂ ਰਾਇਸੀਨਾ ਹਿੱਲ ਵਿੱਚੋਂ ਸੁਣੀ ਜਾਂਦੀ ਹੈ। ਰਾਇਸੀਨਾ ਹਿੱਲ ਉਹ ਸਥਾਨ ਹੈ ਜਿੱਥੇ ਭਾਰਤ ਦੇ ਰਾਸ਼ਟਰਪਤੀ ਦਾ ਨਿਵਾਸ ਹੈ। ਪਰ ਇਹੋ ਜਿਹਾ ਸਮਾਗਮ ਜਾਂ ਸੁਨੇਹਾ ਮੈਨੂੰ ਆਪਣੀ ਜ਼ਿੰਦਗੀ 'ਚ ਸ਼ਾਇਦ ਪਹਿਲੀ ਵਾਰੀ ਵੇਖਣ ਅਤੇ ਸੁਣਨ ਨੂੰ ਮਿਲਿਆ, ਉਹ ਵੀ ਦੂਜੇ ਮੁਲਕਾਂ ਤੋਂ। ਇਹ ਵੇਖ ਕੇ ਕਈ ਵਾਰ ਲੱਗਦਾ ਹੈ ਕਿ ਇਹ ਸਹੀ ਮਾਇਨਿਆਂ ਦੇ ਵਿੱਚ ਮਲਟੀ ਕਲਚਰਲ ਅਤੇ ਮਲਟੀ ਰਿਲੀਜੀਅਸ ਮੁਲਕ ਕਿਹੋ ਜਿਹਾ ਹੋਣਾ ਚਾਹੀਦਾ ਹੈ ਉਹਦੀ ਇੱਕ ਮਿਸਾਲ ਹੈ। ਇਹ ਵੀ ਖਬਰ ਆ ਰਹੀ ਹੈ ਕਿ ਜਸਟਿਨ ਟਰੂਡੋ ਨੇ ਇਹ ਥੋੜ੍ਹੇ ਜਿਹਾ ਵਿਸਾਖੀ ਤੋਂ ਹਟ ਕੇ ਮੈਂ ਗੱਲ ਕਰ ਰਿਹਾ ਕਿ ਜਸਟਿਨ ਟਰੂਡੋ ਨੇ ਕੋਮਾਘਾਟਾ ਮਾਰੂ ਵਾਕਿਆ ਉੱਪਰ ਵੀ ਇੱਕ ਪੂਰਨ ਮੁਆਫੀ ਯਾਨੀ ਫੁੱਲ ਅਪੋਲੋਜੀ ਜ਼ਾਹਿਰ ਕਰਨ ਦਾ ਫੈਸਲਾ ਲਿਆ ਹੈ। ਇਹ ਉਹਨਾਂ ਨੇ ਹਾਊਸ ਆਫ ਕਾਮਨਸ ਦੇ ਵਿੱਚ 18 May ਅਗਲੇ ਮਹੀਨੇ ਫੁੱਲ ਅਪੋਲੋਜੀ ਕਰਨੀ ਹੈ। ਇਹ ਅਗਲੇ ਮਹੀਨੇ ਇਹਦੇ ਬਾਰੇ ਆਪਾਂ ਹੋਰ ਵੀ ਡਿਟੇਲ ਦੇ ਵਿੱਚ ਜ਼ਰੂਰ ਗੱਲ ਕਰਾਂਗੇ। ਕੋਮਾਘਾਟਾ ਮਾਰੂ ਉਹ ਜਹਾਜ਼ ਸੀ ਜਿਸ ਵਿੱਚ 376 ਯਾਤਰੂ ਸਵਾਰ ਸਨ, ਜਿਨ੍ਹਾਂ ਨੂੰ 1914 'ਚ ਵੈਨਕੂਵਰ ਬ੍ਰਿਟਿਸ਼ ਕੋਲੰਬੀਆ 'ਚ ਉਤਰਨਾ ਸੀ। ਉਹਨਾਂ ਨੂੰ
ਉਹਨਾਂ ਨੇ ਡੌਕ ਕਰਨਾ ਸੀ, ਜਹਾਜ਼ ਨੇ ਡੌਕ ਕਰਨੇ ਸੀ, ਉੱਥੇ ਸਵਾਰੀਆਂ ਨੇ ਉਤਰਨਾ ਸੀ, ਪਰ ਉਹਨਾਂ ਨੂੰ ਇਹ ਨਾ ਡੌਕ ਕਰਨ ਦੀ ਇਜਾਜ਼ਤ ਦਿੱਤੀ ਗਈ ਨਾ ਸਵਾਰੀ ਨੂੰ ਉਤਰਨ ਦੀ ਇਜਾਜ਼ਤ ਦਿੱਤੀ ਗਈ। ਉਹਨਾਂ ਨੂੰ ਵਾਪਸ ਮੋੜਤਾ ਗਿਆ, ਜਦੋਂ ਵਾਪਸ ਕੋਲਕਾਤਾ 'ਚ ਆਏ, ਉਦੋਂ ਕਲਕੱਤਾ ਗਈ ਦੇ ਸੀ ਉਹਨੂੰ, ਉੱਥੇ ਉਹਨਾਂ 'ਤੇ ਗੋਲੀ ਵੀ ਚਲਾਈ ਗਈ। ਇਹਨਾਂ 'ਚ ਜ਼ਿਆਦਾਤਰ ਯਾਤਰੂ ਪੰਜਾਬੀ ਸਨ ਅਤੇ ਬਹੁਤੇ ਸਿੱਖ ਸਨ। ਇਸ ਜਹਾਜ਼ ਦੀ ਅਗਵਾਈ ਗੁਰਦਿੱਤ ਸਿੰਘ ਨਾਂ ਦੇ ਸ਼ਖਸ ਕਰ ਰਹੇ ਸਨ, ਜਿਨ੍ਹਾਂ ਦਾ ਪਿਛੋਕੜ ਅੰਮ੍ਰਿਤਸਰ ਤੋਂ ਸੀ। ਹੁਣ ਤੱਕ ਕੈਨੇਡਾ ਦੀਆਂ ਸਰਕਾਰਾਂ ਨੇ ਇਸ ਵਾਕਿਆ ਨੂੰ ਮੰਦਭਾਗਾ ਤਾਂ ਕਿਹਾ ਹੈ। ਇਨਫੈਕਟ ਜਿਹੜੇ ਸਟੀਫਨ ਹਾਰਪਰ ਸਨ, ਪੁਰਾਣੇ ਪ੍ਰਧਾਨ ਮੰਤਰੀ, ਉਹਨਾਂ ਵੀ ਬ੍ਰਿਟਿਸ਼ ਕੋਲੰਬੀਆ ਜਾ ਕੇ ਇਹਦੀ ਇੱਕ ਤਰੀਕੇ ਦੀ ਅਪੋਲੋਜੀ ਕੀਤੀ ਸੀ, ਪਰ ਇਸ ਤਰ੍ਹਾਂ ਦੀ ਫੁੱਲ ਅਪੋਲੋਜੀ ਜੋ ਜਸਟਿਨ ਟਰੂਡੋ ਕਰਨ ਜਾ ਰਹੇ ਆ, ਇਹ ਹੁਣ ਤੱਕ ਨਹੀਂ ਆਈ। ਇਹਦੀ ਮੰਗ ਜ਼ਰੂਰ ਉੱਠਦੀ ਰਹੀ ਹੈ। ਇਸ ਗੱਲ ਤੋਂ ਇਹ ਵੀ ਸਵਾਲ ਉੱਠਦਾ ਹੈ ਕਿ ਜੇ ਕੈਨੇਡਾ ਵਰਗੀਆਂ ਸਰਕਾਰਾਂ ਇਹੋ ਜਿਹੇ ਵਾਕਿਆ 'ਤੇ ਮੁਆਫ਼ੀ ਮੰਗ ਸਕਦੀਆਂ ਨੇ, ਤਾਂ ਸਾਡੀਆਂ ਆਪਣੀਆਂ ਸਰਕਾਰਾਂ 1984 ਦੇ ਆਪਰੇਸ਼ਨ ਬਲੂ ਸਟਾਰ ਵਾਕਿਆ ਅਤੇ ਸਿੱਖਾਂ ਖਿਲਾਫ਼ ਹੋਈ ਹਿੰਸਾ, ਜਾਂ 2002 ਜਿਵੇਂ ਗੁਜਰਾਤ 'ਚ ਮੁਸਲਿਮ ਭਾਈਚਾਰੇ ਖਿਲਾਫ਼ ਹਿੰਸਾ ਹੋਈ, ਉਹਦੇ 'ਤੇ ਮੁਆਫ਼ੀ ਮੰਗਣ ਤੋਂ ਕਿਉਂ ਗੁਰੇਜ਼ ਕਰ ਰਹੀਆਂ ਨੇ? ਸ਼ਾਇਦ ਇਹੋ ਹੀ ਵਜ੍ਹਾ ਹੈ ਕਿ ਇਹੋ ਜਿਹੇ ਵਾਕਿਆ ਹਾਲੇ ਵੀ ਇਹਨਾਂ ਭਾਈਚਾਰਿਆਂ ਅਤੇ ਘੱਟ ਗਿਣਤੀ ਦੇ ਲੋਕਾਂ 'ਚ ਹਾਲੇ ਵੀ ਉਹਨਾਂ ਦੇ ਮਨਾਂ 'ਚ ਇੱਕ ਤਰੀਕੇ ਨਾਲ ਜਾਂ ਕਿਤੇ ਨਾ ਕਦੇ ਰੜਕਦੇ ਆ। ਉੱਧਰ ਇਹ ਵੀ ਸੁਣਿਆ ਕਿ ਅਮੈਰੀਕਾ ਦੇ ਸੈਕਟਰੀ ਆਫ ਸਟੇਟ ਨੇ ਵੀ ਜਪਾਨ ਦੇ ਹੀਰੋਸ਼ੀਮਾ ਜਾ ਕੇ ਉੱਥੇ ਜਿਹੜੀ ਯਾਦਗਾਰ ਬਣੀ ਸੀ ਉੱਥੇ ਸ਼ਰਧਾ ਦੇ ਫੁੱਲ ਚੜ੍ਹਾਏ। ਹੀਰੋਸ਼ੀਮਾ 1945 'ਚ ਅਮੈਰੀਕਾ ਵੱਲੋਂ ਸੁੱਟੇ ਗਏ ਐਟਮ ਬੰਬ, ਦੋ ਸ਼ਹਿਰਾਂ 'ਤੇ ਐਟਮ ਬੰਬ ਸੁੱਟ ਗਿਆ ਸੀ, ਹੀਰੋਸ਼ੀਮਾ ਨਾਗਾਸਾਕੀ। ਉੱਥੇ ਜਿਹੜਾ ਸਾਰਾ ਦੋਵੇਂ ਸ਼ਹਿਰ ਕਰੀਬ ਕਰੀਬ ਤਬਾਹ ਹੋ ਗਏ ਸਨ। ਅਮੈਰੀਕਾ ਨੇ ਮੁਆਫ਼ੀ ਤਾਂ ਨਹੀਂ ਮੰਗੀ, ਪਰ ਇੱਕ ਅਮੈਰੀਕਨ ਅਧਿਕਾਰੀ ਦਾ ਉਸ ਯਾਦਗਾਰ 'ਚ ਜਾਣਾ ਹੀ ਕਾਫੀ ਮਾਇਨਾ ਰੱਖਦਾ ਹੈ। ਇਹੋ ਜਿਹੇ ਜੈਸਚਰਸ ਤੋਂ ਭਾਰਤੀ ਸਿਆਸੀ ਲੀਡਰ, ਭਾਰਤੀ ਪਾਰਟੀਆਂ, ਸਿਆਸੀ ਪਾਰਟੀਆਂ ਕੀ ਸਿੱਖ ਲੈ ਸਕਦੀਆਂ ਨੇ? ਸਾਡੇ ਲੀਡਰ ਇਹੋ ਜਿਹਾ ਵੱਡਾਪਨ ਕਿਉਂ ਨਹੀਂ ਦਿਖਾਉਂਦੇ? ਕੀ ਇਸ ਪਿੱਛੇ ਵੋਟਾਂ ਦੀ ਰਾਜਨੀਤੀ ਜੁੜੀ ਹੋਈ ਆ? ਇਸ ਮਸਲੇ 'ਤੇ ਅਸੀਂ ਤੁਹਾਡੇ, ਯਾਨੀ ਅਮੈਰੀਕਾ ਅਤੇ ਕੈਨੇਡਾ ਦੇ ਵਾਸੀਆਂ ਦੇ, ਜਿਹੜੇ ਸਾਡੇ ਪੰਜਾਬੀ ਉੱਥੇ ਵੱਸਦੇ ਆ, ਉਹਨਾਂ ਦੇ ਵਿਚਾਰ ਵੀ ਜਾਣਨੇ ਚਾਹਾਂਗੇ। ਕੁਝ ਸੱਜਣ ਆਲਰੇਡੀ ਸਾਡੇ ਨਾਲ ਜੁੜ ਗਏ ਆ, ਮੈਂ ਬੈਕਗਰਾਊਂਡ ਇਸ ਕਰਕੇ ਦੱਸਣਾ ਚਾਹੁੰਦਾ ਸਾਂ ਸੋ ਦੈਟ ਆਪਾਂ ਕਲੀਅਰ ਹੋਈਏ ਵੀ ਆਪਾਂ ਡਿਸਕਸ਼ਨ ਕੀ ਕਰ ਰਹੇ ਹਾਂ। ਦੇਖਦੇ ਹਾਂ ਜਿਹੜੇ ਸੱਜਣ ਆਪਣੇ ਨਾਲ ਜੁੜੇ ਆ ਉਹ ਕੀ ਗੱਲ ਕਰਨੀ ਚਾਹੁੰਦੇ ਆ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਮੈਂ ਸ਼ੇਰਗਿੱਲ ਬੋਲਦਾ ਲਾਸ ਏਂਜਲਸ ਤੋਂ। ਹਾਂਜੀ ਸ਼ੇਰਗਿੱਲ ਜੀ। ਹਾਂਜੀ ਸੰਧੂ ਸਾਹਿਬ, ਕੱਲ ਕੈਨੇਡਾ ਦੇ ਸੰਸਦ ਦੇ ਵਿੱਚ ਜਿਹੜਾ ਵਿਸਾਖੀ ਦਾ ਦਿਹਾੜਾ ਮਨਾਇਆ ਗਿਆ, ਇਹ ਬਹੁਤ ਹੀ ਸ਼ਲਾਘਾਯੋਗ ਹੈ, ਅਤੇ ਨਾਲ ਦੀ ਨਾਲ ਉਹਨਾਂ ਨੇ ਕਾਮਾਗਾਟਾ ਮਾਰੂ ਦੇ ਜਿਹੜੀ ਘਟਨਾ ਵਾਪਰੀ ਆ ਉਹਦੇ ਬਾਰੇ ਵੀ ਮਾਫ਼ੀ ਮੰਗਣ ਦਾ ਵਾਅਦਾ ਕੀਤਾ ਹੈ ਜੀ। ਇਹ ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ, ਅਤੇ ਮੈਂ ਕਹੂੰਗਾ ਸਿੱਖਿਆ ਵਾਲੀ ਗੱਲ ਵੀ ਆ ਸਾਡੇ ਲਈ। ਪਹਿਲਾਂ ਮੈਂ ਗੱਲ ਕਰੂੰਗਾ ਜਿਹੜੇ ਅਸੀਂ ਇੱਥੇ ਨੌਰਥ ਅਮੈਰੀਕਾ 'ਚ ਸਾਡੇ ਪੰਜਾਬੀ ਵੱਸਦੇ ਆ ਜਾਂ ਸਾਰੇ ਭਾਰਤੀ ਵੱਸਦੇ ਆ, ਉਹਨਾਂ ਨੂੰ ਵੀ ਸੰਧੂ ਸਾਹਿਬ ਮੈਂ ਕਹਿੰਦਾ ਵੀ ਇੱਥੋਂ ਵਾਂਗੂ ਸਿਵਲਾਈਜ਼ ਹੋਣਾ ਚਾਹੀਦਾ, ਕਿਉਂਕਿ ਜੇ ਇਹੋ ਜਿਹੇ ਕੰਟਰੀ ਦੀਆਂ ਸਰਕਾਰਾਂ ਸਾਡੇ ਇੱਕ ਬਹੁਗਿਣਤੀ ਧਰਮ ਦੇ ਲੋਕਾਂ ਲਈ ਇਹੋ ਜਿਹਾ ਸੋਚਦੀਆਂ ਜਿਹੜੀਆਂ ਬਾਹਰੋਂ ਆਏ ਆ, ਫਿਰ ਸਾਡਾ ਵੀ ਸਿਵਲਾਈਜ਼ ਹੋਣਾ ਬਣਦਾ, ਜਿਹਦੇ 'ਚ ਸਭ ਤੋਂ ਵੱਡੀ ਗੱਲ ਆਪਣੇ ਗੁਰੂ ਘਰ ਦੀਆਂ ਲੜਾਈਆਂ ਤੋਂ ਗਰੇਜ਼ ਕਰਨਾ ਚਾਹੀਦਾ, ਜਾਂ ਜਿਹੜੇ ਅੱਗੇ ਨਸ਼ਿਆਂ 'ਚ ਇੱਥੇ ਧੰਦੇ ਜਿਹੜੇ ਛੇਤੀ ਅਮੀਰ ਹੋਣ ਦੀ ਲਾਲਸਾ 'ਚ ਲੋਕ ਇਹ ਨਸ਼ਿਆਂ ਧੰਦਾ ਕਰਦੇ ਆ, ਜਾਂ ਵਿਆਹ ਵਰਗੀਆਂ ਜਿਹੜੀਆਂ ਇਹੋ ਜਿਹੀਆਂ ਪਵਿੱਤਰ ਕਮਿਟਮੈਂਟਸ ਨੇ ਉਹਨਾਂ ਨੂੰ ਇਹਨਾਂ ਨੇ ਇਹਨਾਂ ਦੇ ਰਿਸ਼ਤਿਆਂ ਨੂੰ ਲੀਰੋ ਲੀਰ ਕੀਤਾ, ਇਹਨਾਂ ਤੋਂ ਜ਼ਰੂਰ ਗਰੇਜ਼ ਕਰਕੇ ਸਿੱਖਿਆ ਲੈਣੀ ਚਾਹੀਦੀ ਹੈ, ਤਾਂ ਕਿ ਇਹ ਵੀ ਸਾਡੇ ਤੋਂ ਪ੍ਰਭਾਵਿਤ ਹੋਣ, ਕਿਤੇ ਸਾਡੇ ਆਉਣ ਵਾਲੇ ਬੱਚੇ ਵੀ ਸਾਡੇ ਮਤਲਬ ਇਸ ਤਰ੍ਹਾਂ ਮਾਣ ਨਾ ਰਹਿ ਸਕਣ ਅਤੇ ਇਹੋ ਜਿਹਾ ਹੀ ਮਾਣ ਪ੍ਰਾਪਤ ਕਰਦੇ ਰਹਿਣ। ਅਤੇ ਦੂਜੀ ਮੈਂ ਕਹੂੰਗਾ ਸੰਧੂ ਸਾਹਿਬ ਗੱਲ ਆਪਣੇ ਜਿਹੜੇ ਦੇਸ਼ ਦੀ, ਆਪਣੀਆਂ ਸਰਕਾਰਾਂ ਦੀ, ਆਪਣੇ ਕੁਛ ਇਹਨਾਂ ਤੋਂ ਸਿੱਖਣ ਦੀ ਕੁਛ ਨਹੀਂ, ਮੈਂ ਤਾਂ ਕਹੂੰਗਾ ਬਹੁਤ ਲੋੜ ਹੈ। ਵੇਖੋ ਕਿੱਡੇ ਕਿੱਡੇ ਘਾਰੇ ਵਾਪਰੇ ਇਹਨਾਂ ਨੇ, ਤੱਕ ਕਾਮਾਗਾਟਾ ਮਾਰੂ 'ਚ ਇੱਥੋਂ ਚਲੋ ਇਹਨਾਂ ਨੇ ਜਹਾਜ਼ ਵਾਪਸ ਕੀਤਾ, ਹਾਲਾਂਕਿ ਬਾਹਲਾ ਵੱਡਾ ਨਹੀਂ ਸੀ,
ਜਿਹੜੇ ਉਹਨਾਂ ਨੂੰ ਸ਼ਹੀਦ ਉੱਥੇ ਮਾਰਿਆ ਗਿਆ ਜਾਂ ਸ਼ਹੀਦ ਕੀਤਾ ਗਿਆ ਉਹ ਤਾਂ ਇੰਡੀਆ ਦੀ ਜਿਹੜੀ ਬ੍ਰਿਟਿਸ਼ ਗੌਰਮੈਂਟ ਸੀ ਉਹਨਾਂ ਨੇ ਕੀਤਾ, ਤੇ ਇਹਨਾਂ ਨੇ ਵੇਖੋ ਮਾਫ਼ੀ ਮੰਗਣ ਦਾ ਜੇਰਾ ਇੰਨਾ ਦਿਖਾਇਆ, ਤੇ ਸਾਡੇ ਲੋਕਾਂ ਨੇ ਦੇਖੋ ਜੀ 84 'ਚ ਕਿੰਨਾ ਕਤਲੇਆਮ ਹੋਇਆ, ਕਿੰਨਾ ਗੁਜਰਾਤ ਦੇ ਵਿੱਚ ਹੋਇਆ, ਇਹਨਾਂ ਨੇ ਇੱਕ ਟਾਸਮਾਸ ਨਹੀਂ ਹੋਏ, ਇੱਕ ਜ਼ੋਰਤ ਵੀ ਨਹੀਂ ਕੀਤੀ ਵੀ ਉਹਦੀ ਨਿੰਦਿਆ ਕਰਾ ਦੇਣ, ਜਾਂ ਪ੍ਰਧਾਨ ਮੰਤਰੀ ਬੋਲੇ ਜਾਂ ਰੱਖਿਆ ਮੰਤਰੀ ਬੋਲੇ ਵੀ ਇਹ ਇੱਕ ਮਾੜੀ ਗੱਲ ਹੋਈ ਹੈ, ਮਨੁੱਖਤਾ ਦਾ ਘਾਣ ਹੋਇਆ। ਤੇ ਇਹਦਾ ਸਿਰਫ ਤੁਸੀਂ ਸੰਧੂ ਸਾਹਿਬ ਦੇਖ ਲਿਓ, ਹੁਣ ਅੱਗੇ ਆਪਾਂ ਵਿਸਾਖ ਮਾਘੀ ਦਾ ਮੇਲਾ ਦੇਖਿਆ ਪਹਿਲਾਂ, ਹੁਣ ਆਪਾਂ ਆਉਣ ਵਾਲਾ ਤੁਸੀਂ ਕੱਲ੍ਹ ਨੂੰ ਵਿਸਾਖੀ ਦਾ ਦੇਖ ਲਓਗੇ, ਤੇ ਦਿਨ ਦੇ ਦਿਨ ਇਹ ਤਾਂ ਫੁੱਲਾਂ 'ਤੇ ਚੜ੍ਹਾਉਣ ਵਾਲੇ ਆ, ਅਤੇ ਉਦੋਂ ਯਾਦਗਾਰਾਂ 'ਤੇ ਜਾ ਕੇ ਜਾਂ ਮੇਲਿਆਂ 'ਤੇ ਜਾ ਕੇ ਇੱਕ ਦੂਜੇ 'ਤੇ ਸਿਆਸੀ ਚਿੱਕੜ ਸੱਟ ਕੇ ਮੁੜਾਉਣਗੇ, ਕਦੇ ਵੀ ਇੱਧਰ ਇਹ ਨਹੀਂ ਸੋਚਣਗੇ। ਹੋ ਸਕਦਾ ਵੀ ਮੈਂ ਕਹੂੰਗਾ ਸਣੇ ਆਪ ਆ ਜਿਹੜੀ ਪਾਰਟੀ ਬਹੁਤ ਵਧੀਆ ਇਹਨੇ ਸੋਚ ਰੱਖਦੀ ਹੈ, ਜ਼ਰੂਰ ਇਹਨਾਂ ਕੰਮਾਂ ਕੰਨੀ ਧਿਆਨ ਦੇਵੇ ਤਾਂ ਕਿ ਅਸੀਂ ਇੱਥੇ ਵਿਦੇਸ਼ਾਂ 'ਚ ਵੀ ਅਤੇ ਸਾਡੇ ਇੱਥੇ ਲੋਕ ਵੀ ਮਾਣ ਮਹਿਸੂਸ ਕਰ ਸਕਣ ਅੱਜ ਪੰਜਾਬੀ ਤੋਂ ਹੋਣ ਦਾ। ਬਸ ਮੈਂ ਤਾਂ ਇੰਨਾ ਕਹੂੰਗਾ। ਮਿਹਰਬਾਨੀ ਸ਼ੇਰਗਿੱਲ ਜੀ, ਬਿਲਕੁਲ ਸਹੀ ਕਿਹਾ ਤੁਸੀਂ ਕਿ ਇੱਕ ਦੂਜੇ 'ਤੇ ਸਿਆਸੀ ਪਾਰਟੀਆਂ ਨੂੰ ਚਿੱਕੜ ਸੁੱਟਣ ਦੀ ਬਜਾਏ ਉਹਨਾਂ ਨੂੰ ਚਾਹੀਦਾ ਇਹ ਵਾ ਵੀ ਇੱਕ ਨਵੀਂ ਸ਼ੁਰੂਆਤ ਕਰਨ, ਸਾਰੇ ਲੋਕਾਂ ਨੂੰ, ਸਾਰੇ ਧਰਮ ਦੇ ਲੋਕਾਂ ਨੂੰ, ਸਾਡੇ ਵਰਗਾਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਸਾਨੂੰ ਕਰਨੀ ਚਾਹੀਦੀ ਆ। ਗ੍ਰੇਟਰ ਟੋਲਰੈਂਸ ਜਿਹੜੀ ਆ ਉਹ ਡੈਫੀਨੇਟਲੀ ਦਿਖਾਉਣੀ ਚਾਹੀਦੀ ਆ। ਤੁਸੀਂ ਆ ਸ਼ਾਰਟਸ ਦੇਖ ਰਹੇ ਜੇ ਜਿਹੜੇ ਉੱਥੇ ਵੈਨਕੂਵਰ ਓਟਵਾ ਦੇ ਵਿੱਚ ਜਿਹੜਾ ਫੰਕਸ਼ਨ ਹੋਇਆ ਉਹਦੀਆਂ ਸ਼ਾਰਟਸ ਤੁਸੀਂ ਇਸ ਵੇਲੇ ਸਾਹਮਣੇ ਦੇਖ ਸਕਦੇ ਜੀ। ਉੱਥੋਂ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੀ ਉੱਥੇ ਸਟੇਜ ਦੇ ਉੱਤੇ ਇਸ ਵੇਲੇ ਬਿਰਾਜਮਾਨ ਨੇ। ਇਹ ਫੰਕਸ਼ਨ ਜਿਹੜਾ ਕੱਲ੍ਹ ਹੋਇਆ ਸੀ ਇਹਦੀ ਤੁਸੀਂ ਹੈਲੋ ਗਲੋਬਲ ਗਲੋਬਲ ਪੰਜਾਬ TV 'ਤੇ ਚੈਨਲ ਪੰਜਾਬੀ ਦੇ ਉੱਤੇ ਇਹਨੂੰ ਤੁਸੀਂ ਲਾਈਵ ਵੀ ਦੇਖਿਆ। ਇਹ ਸਾਰਾ ਸ਼ੋਅ ਜਿਹੜਾ ਵਾ ਅਸੀਂ ਇੱਥੇ ਡਿਸਕਸ਼ਨ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਮੇਰਾ ਖਿਆਲ ਇਹ ਬੜਾ ਵਿਲੱਖਣ ਇੱਕ ਯੂਨੀਕ ਫੰਕਸ਼ਨ ਸੀ ਔਰ ਸ਼ਾਇਦ ਸਾਨੂੰ ਇਸ ਚੀਜ਼ ਇਸ ਫੰਕਸ਼ਨ ਤੋਂ ਇੱਕ ਸੀਖ ਲੈਣੀ ਚਾਹੀਦੀ ਹੈ। ਵੱਡਾਪਨ ਜਿਹੜਾ ਵਾ ਨਾ ਇਹ ਸਾਡੇ ਲੀਡਰਾਂ ਨੂੰ ਵੀ ਕਾਫੀ ਹੱਦ ਤੱਕ ਦਿਖਾਉਣਾ ਚਾਹੀਦਾ। ਇੱਕ ਹੋਰ ਸਾਡੇ ਸੱਜਣ ਇਸ ਵੇਲੇ ਜੁੜੇ ਸਾਡੇ ਨਾਲ, ਦੇਖਦੇ ਹਾਂ ਉਹ ਇਸ ਮਸਲੇ ਉੱਤੇ ਆਪਣੀ ਕੀ ਗੱਲ ਸਾਂਝੀ ਕਰਨੀ ਚਾਹੁੰਦੇ ਆ। ਹੈਲੋ, ਸਤਿ ਸ਼੍ਰੀ ਅਕਾਲ ਜੀ, ਸੁਖਬੀਰ ਅਜਵਾਲ ਬੋਲ ਰਿਹਾ। ਹਾਂਜੀ ਸੁਖਬੀਰ ਜੀ, ਹਾਂਜੀ। ਅੱਜ ਵਿਸਾਖੀ ਦੇ ਮੌਕੇ ਤੇ ਜੇ ਦੇਖਿਆ ਜਾਏ ਜੀ ਤੇ ਇੱਕ ਰਿਲੀਜੀਅਸ ਫੰਕਸ਼ਨ ਹੈਗਾ ਆ, ਤੇ ਜੇ ਆਪਾਂ ਰਿਲੀਜਨ ਨੂੰ ਕੰਪੇਅਰ ਕਰਨਾ ਹੈਗਾ ਆ ਤਾਂ ਤੁਸੀਂ ਬੁੱਧਿਜ਼ਮ ਨੂੰ ਵੱਲ ਦੇਖੋ। ਉਹ ਇੰਡੀਆ ਵਿੱਚ ਥੋੜਾ ਜਿਹਾ ਸੁਖਬੀਰ ਜੀ ਉੱਚੀ ਬੋਲਣਾ ਪੈਣਾ ਤੁਹਾਨੂੰ ਔਰ ਸੰਖੇਪ ਚ ਰੱਖਿਓ। ਬੁੱਧਿਜ਼ਮ ਇੰਡੀਆ ਵਿੱਚ ਸ਼ੁਰੂ ਹੋਇਆ ਸੀਗਾ ਜੀ, ਜਾਂ ਕਹਿ ਸਕਦੇ ਨੇਪਾਲ ਚ ਸ਼ੁਰੂ ਹੋਇਆ ਸੀਗਾ ਜੀ। ਅੱਜ ਦੇ ਦੇਖੋ ਇੰਡੀਆ ਦੇ ਵਿੱਚ ਕਿੰਨੇ ਕੁ ਬੁੱਧਿਸਟ ਨੇ, ਪਰ ਜਿਹੜੇ ਬੁੱਧਿਜ਼ਮ ਹੈਗਾ ਆ ਐਟਲੀਸਟ ਸਿੱਖਾਂ ਦੇ ਨਾਲੋਂ 50 ਗੁਣਾ ਜ਼ਿਆਦਾ ਹੋਏਗਾ ਵਰਲਡ ਦੇ ਵਿੱਚ ਜੀ। ਇਸ ਲਈ ਇਹ ਬੜੀ ਖੁਸ਼ੀ ਦੀ ਗੱਲ ਹੈਗੀ ਆ ਕਿ ਜਿਹੜਾ ਜਿਵੇਂ ਸਿੱਖ ਜਿਹਦਾ ਵੀ ਜਿਹੜਾ ਸਿਧਾਂਤ ਸੀਗਾ ਪਹਿਲੇ ਗੁਰੂ ਤੋਂ ਇਹੀਓ ਸੀਗਾ ਕਿ ਤੁਸੀਂ ਉੱਜੜੋ, ਦੂਜੀ ਜਗ੍ਹਾ ਜਾ ਕੇ ਫਸੋ, ਉੱਥੇ ਜਾ ਕੇ ਵਸਾਓ। ਤੇ ਸਾਰੇ ਮੰਨਦੇ ਨੇ ਕਿ ਜਿਹੜਾ ਸਿੱਖਜ਼ਮ ਹੈਗਾ ਆ ਇਹ ਇੱਕ ਯੂਨੀਵਰਸਲ ਰਿਲੀਜਨ ਹੈਗਾ ਆ। ਇਸ ਲਈ ਬੜੀ ਖੁਸ਼ੀ ਦੀ ਗੱਲ ਹੈਗੀ ਆ ਕਿ ਕੈਨੇਡਾ ਦੇ ਵਿੱਚ ਬੜੀ ਅੱਛੀ ਤਰ੍ਹਾਂ ਅਸਟੈਬਲਿਸ਼ ਹੋ ਰਿਹਾ ਹੈਗਾ ਆ, ਤੇ ਇਸੇ ਤਰ੍ਹਾਂ ਜਿਹੜਾ ਹੈ ਕਿ ਬਾਕੀ ਮੁਲਕਾਂ ਦੇ ਵਿੱਚ ਵੀ ਇੰਡੀਆ ਤੋਂ ਬਾਹਰ ਜਿਹੜਾ ਹੈ ਹੁੰਦਾ ਵਾ। ਇੰਡੀਆ ਵਿੱਚ ਜਿਹੜਾ ਹੈਗਾ ਉੱਥੇ ਭੁੱਲ ਜਾਓ, ਪੰਜਾਬ ਤੋਂ ਬਾਹਰ ਹੋਰ ਕਿਤੇ ਨਹੀਂ ਇਹਨੇ ਜਾਣਾ। ਜਿਵੇਂ ਹੈਗਾ ਬੁੱਧਿਜ਼ਮ ਵੀ ਇੰਡੀਆ ਵਿੱਚ ਤਾਂ ਕਿਤੇ ਦਿਖਾਈ ਨਹੀਂ ਦਿੰਦਾ, ਨੇਪਾਲ ਵਿੱਚ ਥੋੜ੍ਹਾ ਬਾਲਾ ਹਾਲੇ ਹੈਗਾ ਆ। ਮਿਹਰਬਾਨੀ ਸੁਖਬੀਰ ਜੀ, ਬਿਲਕੁਲ ਸਹੀ ਕਿਹਾ ਤੁਸੀਂ, ਯੂਨੀਵਰਸਲ ਰਿਲੀਜਨ ਆ ਔਰ ਇਸ ਵੇਲੇ ਕੈਨੇਡਾ ਦੇ ਵਿੱਚ ਇੱਕ ਤਰੀਕੇ ਨਾਲ ਇਹਨੇ ਘਰ ਕਰ ਲਿਆ ਵਾ ਔਰ ਸ਼ਾਇਦ ਸਾਨੂੰ ਸਾਰਿਆਂ ਨੂੰ ਕਈ ਤਰੀਕੇ ਨਾਲ ਹੁਣ ਉੱਥੋਂ ਸੀਖ ਲੈਣੀ ਪੈਣੀ ਆ ਵੀ ਇਹ ਆਪਣਾ ਕਾਰੋਬਾਰ ਜਿਹੜਾ ਵਾ ਇਹ ਕਿਸ ਤਰ੍ਹਾਂ ਚਲਾਉਣਾ ਵਾ, ਕਿਵੇਂ ਅਸੀਂ ਆਪਣੇ ਇੱਕ ਦੂਜੇ ਨਾਲ ਮਿਲ ਜੁਲ ਕੇ ਰਹਿਣਾ ਵਾ। ਬਹੁਤ ਯੂਨੀਕ ਫੰਕਸ਼ਨ ਸੀ ਡੈਫੀਨੇਟਲੀ ਔਰ ਸ਼ਾਇਦ ਇਨਫੈਕਟ ਸਾਡੇ ਜਿਹੜੇ ਦਿੱਲੀ ਦੇ ਵਿੱਚ ਜਿਹੜੇ ਲੀਡਰ ਆ ਉਹਨਾਂ ਨੂੰ ਵੀ ਇਸ ਚੀਜ਼ ਤੋਂ ਇੱਕ ਡੈਫੀਨੇਟਲੀ ਬਹੁਤ ਵੱਡੀ
ਜਿਹੜੀ ਸੀਖ ਹੈ ਉਹ ਲੈਣੀ ਚਾਹੀਦੀ ਹੈ। ਸੁਖਬੀਰ ਜੀ ਸੋਰੀ ਮੈਂ ਤੁਹਾਨੂੰ ਵਿੱਚ ਕੱਟ ਰਿਹਾ ਸੀ ਕਿਉਂਕਿ ਲੰਬੀ ਗੱਲ ਹੋ ਰਹੀ ਸੀ। ਮੈਂ ਸਾਰੇ ਆਪਣੇ ਦਰਸ਼ਕਾਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਥੋੜ੍ਹਾ ਜਿਹਾ ਸੰਖੇਪ ਦੇ ਵਿੱਚ ਰਹੋ, ਸੋ ਦੇਰ ਆਪਾਂ ਜ਼ਿਆਦਾ ਲੋਕਾਂ ਦੇ ਵਿਚਾਰ ਜਿਹੜੇ ਆ ਸਾਂਝੇ ਕਰ ਸਕੀਏ। ਦੇਖਦੇ ਹਾਂ ਅਗਲੇ ਕਾਲਰ ਕੀ ਕਹਿਣਾ ਚਾਹੁੰਦੇ। ਹੈਲੋ, ਸਤਿ ਸ਼੍ਰੀ ਅਕਾਲ ਅੰਕਲ ਜੀ, ਬਲਵਿੰਦਰ ਸਿੰਘ ਬੋਲ ਰਿਹਾ ਜੀ ਸਪ੍ਰਿੰਗਫੀਲਡ ਤੋਂ। ਹਾਂਜੀ ਹਾਂਜੀ ਭਾਈ ਸਾਹਿਬ, ਸਤਿ ਸ਼੍ਰੀ ਅਕਾਲ। ਪਹਿਲੀ ਗੱਲ ਤਾਂ ਜੀ ਬਹੁਤ ਮਿਹਰਬਾਨੀ, ਮੈਨੂੰ ਬਹੁਤ ਖੁਸ਼ੀ ਹੋਈ ਕਿ ਤੁਸੀਂ ਮੈਨੂੰ ਮੇਰੇ ਫੇਸਬੁੱਕ ਦੇ ਉੱਤੇ ਰਿਪਲਾਈ ਕੀਤਾ ਜੀ, ਥੈਂਕ ਯੂ। ਅੱਜ ਦੀ ਗੱਲ ਹੈ ਜੀ ਜੀ ਕਿ ਦੇਖੋ ਕਿ ਟਾਈਟੈਨਿਕ ਡੁੱਬਣ ਦਾ ਰੀਜ਼ਨ ਪੁਰਾਣੀ ਸੋਚ ਸੀ ਜੀ, ਬਾਕੀ ਹੁਣ ਮੈਂ ਨਹੀਂ ਕਹਾਂਗਾ, ਬਾਕੀ ਤੁਸੀਂ ਐਕਸਪਲੇਨ ਕਰ ਦਿਓ। ਇੱਕ ਗੱਲ ਨੋਟਿਸ ਕਰਨ ਵਾਲੀ ਆ ਅੰਕਲ ਜੀ ਕਿ ਕੈਨੇਡਾ ਦਾ ਪ੍ਰਧਾਨ ਮੰਤਰੀ ਹੋਵੇ ਤੇ ਚਾਹੇ ਹੋਵੇ ਆਪਣਾ ਅਰਵਿੰਦ ਕੇਜਰੀਵਾਲ ਤੇ ਚਾਹੇ ਹੋਵੇ ਅਖਿਲੇਸ਼ ਯਾਦਵ ਜੀ ਤੇ ਚਾਹੇ ਹੋਵੇ ਬਰਾਕ ਓਬਾਮਾ, ਇਹ ਚੀਜ਼ਾਂ ਦੇ ਵਿੱਚ ਇੱਕ ਚੀਜ਼ ਕਾਮਨ ਹੈ ਕਿ ਇਹ ਯੂਜੁਅਲ ਪੋਲਿਟਿਕਸ ਨਾਲੋਂ ਥੋੜ੍ਹੀ ਜਿਹੀ ਯੰਗ ਨੇ ਜੀ। ਠੀਕ ਆ, ਜਸਟਿਨ ਟਰੂਡੋ ਨੇ ਬਹੁਤ ਵਧੀਆ ਕੀਤਾ, ਉਹਦਾ ਵਜ੍ਹਾ ਇਹੀ ਹੈਗੀ ਕਿ ਸੋਚ ਦਾ ਫਰਕ ਹੈ। ਓਬਾਮਾ ਨੂੰ ਅਕਿਊਜ਼ ਕੀਤਾ ਜਾਂਦਾ ਵਾ, ਆਈ ਮੀਨ ਆਮ ਨਾਟ ਅ ਫੈਨ ਆਫ ਓਬਾਮਾ, ਬਟ ਓਬਾਮਾ ਨੂੰ ਅਕਿਊਜ਼ ਕੀਤਾ ਜਾਂਦਾ ਬਿਕੋਜ਼ ਹੀ ਆਲਵੇਜ਼ ਸੈਡ ਦੈਟ ਇਟਸ ਨਾਟ ਅ ਰੈਡੀਕਲ ਮੁਸਲਿਮ ਟੈਰੋਰਿਸਟ, ਹੀ ਡੋਂਟ ਵਾਂਟ ਟੂ ਨੇਮ ਇਟ ਐਜ਼ ਅ ਮੁਸਲਿਮ ਟੈਰੋਰਿਸਟ ਜੀ। ਹੀ ਆਲਵੇਜ਼ ਸੇ ਇਟਸ ਅ ਟੈਰੋਰਿਸਟ ਬਟ ਨਾਟ ਅ ਰੈਡੀਕਲ ਮੁਸਲਿਮ ਬਿਕੋਜ਼ ਯੂ ਕੈਨ ਨਾਟ ਅਕਿਊਜ਼ ਦਾ ਹੋਲ ਕਮਿਊਨਿਟੀ ਜੀ। ਸੇਮ ਥਿੰਗ ਇਨ ਕੈਨੇਡਾ, even Justin Trudeau also know that there is some bad thing happened there, the plane was hijacked and it got destroyed, they still admitted that we also made a mistakes ji. Talking about Akhilesh Yadav, apne Punjab de vich bada kuch hoya va, Indian governments are changed hongiyan, par oh ek banda ohde vich vi time da fark hai, he is also young. Utthe Pili Bhiti de vich jehde bande mare gaye si utthe unna nu insaaf finally mil gaya ji. ਉਸ ਤੋਂ ਬਾਅਦ ਆ ਗਿਆ ਅਰਵਿੰਦ ਕੇਜਰੀਵਾਲ, ਦੇਖੋ ਉਹਦੇ ਵਿੱਚ ਵੀ ਸੋਚ ਦਾ ਹੀ ਫਰਕ ਆ, ਇਟਸ ਏਜ ਇਟਸ ਟਾਈਮ ਡਿਫਰੈਂਸ ਕਿ ਲੋਕਾਂ ਦੀ ਸੋਚ ਦੇ ਵਿੱਚ ਫਰਕ ਹੈ। ਜਦੋਂ ਤੁਸੀਂ ਠੀਕ ਆ, ਆਮ ਨਾਟ ਸੇਇੰਗ ਦੈਟ ਯੂ ਸ਼ੁਡਨਟ ਫਾਲੋ ਯੋਰ ਫਾਦਰ, ਇੱਕ ਸਮ ਓਪੀਨੀਅਨ ਫਰੋਮ ਯੋਰ ਫਾਦਰ, ਬਟ ਵਿਦ ਟਾਈਮ ਚੇਂਜ ਯੂ ਹੈਵ ਅ ਨੌਲੇਜ, ਯੂ ਮੇਕ ਸ਼ੋਰ ਦੈਟ ਮੇ ਬੀ ਯੋਰ ਫਾਦਰ ਆਲਸੋ ਮੇਡ ਅ ਮਿਸਟੇਕ, ਇਫ ਯੂ ਡੋਂਟ ਹੈਵ ਅ ਕਰੇਜ ਟੂ ਸੇ ਦੈਟ ਯੂ ਆਰ ਰੋਂਗ, then I guess you will also make the same mistake for your following kids. That's bilkul, all. Bilkul. Bhai, bada bilkul sahi kiya. Bahut dungi gal bhai sahab ne kahi hai. Unna kiya va ki ek navi soch laun di lod hai. Aur jede younger leadership hai saadi, oh navi soch lya sakdi hai. Je assi navi soch nahi lyaavange, je samay de naal nahi badlange, assi purane tareeke de naal hi zindagi bateet karange, ਤਾਂ ਫਿਰ ਅਸੀਂ ਬਹੁਤੀ ਗਾਂ ਨਹੀਂ ਤੁਰ ਸਕਦੇ, ਬਹੁਤਾ ਗਾਂ ਕੀ ਫਿਰ ਅਸੀਂ ਸਾਡਾ ਜਿਹੜਾ ਸਿਵਲਾਈਜੇਸ਼ਨ ਹੈ ਉਹ ਡੁੱਬ ਵੀ ਸਕਦੀ ਹੈ। ਔਰ ਬਹੁਤ ਵੱਡਾ ਐਗਜ਼ਾਮਪਲ ਦਿੱਤਾ ਉਹਨਾਂ ਨੇ ਟਾਈਟੈਨਿਕ ਦਾ, ਵੀ ਜੇ ਤੁਸੀਂ ਸਮੇਂ ਦੇ ਨਾਲ ਬਦਲੋਗੇ ਨਹੀਂ, ਜੇ ਤੁਸੀਂ ਵਿਤਕਰਾ ਕਰੋਗੇ, ਜੇ ਤੁਹਾਨੂੰ ਲੱਗਦਾ ਵਾ ਵੀ ਆਹ ਸੁਪੀਰੀਅਰ ਆ ਆਹ ਇਨਫੀਰੀਅਰ ਆ, ਤਾਂ ਫਿਰ ਮੇਰੇ ਖਿਆਲ ਆਪਾਂ ਹੁਣ ਪ੍ਰੋਗਰੈਸ ਨਹੀਂ ਕਰ ਸਕਦੇ। ਸਮਾਂ ਆ ਗਿਆ ਵਾ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲੀਏ, ਔਰ ਇਹ ਜਿਹੜੀ ਨਵੀਂ ਸੋਚ ਆ ਇਹ ਜਸਟਿਨ ਟਰੂਡੋ ਵਰਗੇ ਲੀਡਰਸ, ਕਿਸੇ ਹੱਦ ਤੱਕ ਅਖਿਲੇਸ਼ ਯਾਦਵ ਉਹਨਾਂ ਨੇ ਐਗਜ਼ਾਮਪਲ ਦਿੱਤਾ ਵਾ, ਅਰਵਿੰਦ ਕੇਜਰੀਵਾਲ, ਉੱਥੇ ਬਰਾਕ ਓਬਾਮਾ, ਸੋ ਇੱਕ ਨਵੀਂ ਲੀਡਰਸ਼ਿਪ ਲਿਆਉਣ ਦੀ ਲੋੜ ਆ। ਇਨਫੈਕਟ ਹੋਰ ਵੀ ਕੁਛ ਲੋਕ ਫੀਲ ਕਰਦੇ ਆ ਵੀ ਹੋਰ ਵੀ ਕੁਝ ਇਹੋ ਜਿਹੇ ਲੀਡਰ ਹੈ ਨਵੀਂ ਸੋਚ ਵਾਲੇ। ਮੇਰਾ ਖਿਆਲ ਹੈ ਬਹੁਤ ਸਹੀ ਗੱਲ ਇਹਨੇ ਕਹੀ, ਬੜੀ ਡੂੰਘੀ ਗੱਲ ਇਹਨਾਂ ਨੇ ਕਹੀ, ਔਰ ਡੈਫੀਨੇਟਲੀ ਸਾਨੂੰ ਇਹਦੇ ਬਾਰੇ ਸੋਚਣਾ ਜ਼ਰੂਰ ਚਾਹੀਦਾ ਵਾ, ਔਰ ਸ਼ਾਇਦ ਇਹਨਾਂ ਲੋਕਾਂ ਨੂੰ ਸਟਰੈਂਥਨ ਕਰਨ ਦੀ ਸਾਨੂੰ ਕਰਨ ਦੀ ਲੋੜ ਆ। ਕੈਨੇਡਾ ਦੇ ਵਿੱਚ ਡੈਫੀਨੇਟਲੀ ਇੱਕ ਨਵੀਂ ਜਿਹੜੀ ਉੱਥੇ ਇੱਕ ਸ਼ੁਰੂਆਤ ਹੋ ਰਹੀ ਹੈ ਦੁਬਾਰਾ, ਜਸਟਿਨ ਟਰੂਡੋ ਦੇ ਫਾਦਰ ਪੇਰੇ ਟਰੂਡੋ ਨੇ ਇੱਕ ਸ਼ੁਰੂਆਤ ਕੀਤੀ ਸੀ ਵਿੱਚ
ਫਰਕ ਪੈ ਗਿਆ, ਕਾਫੀ ਸਾਲ ਲੰਘ ਕੇ ਉਸ ਤੋਂ ਬਾਅਦ ਹੁਣ ਦੁਬਾਰਾ ਸਰਕਾਰ ਆਈ ਆ ਔਰ ਦੁਬਾਰਾ ਇੱਕ ਪ੍ਰੋ ਇਮੀਗ੍ਰੈਂਟਸ ਸਰਕਾਰ ਆ ਔਰ ਅਸੀਂ ਆਸ ਕਰਦੇ ਹਾਂ ਕਿ ਉਹ ਇਹੋ ਜਿਹੇ ਕਦਮ ਚੁੱਕਣਗੇ ਜਿਹਦੇ ਨਾਲ ਜਿਹੜੀ ਥਰਡ ਵਰਲਡ ਕੰਟਰੀਜ਼ ਆ ਜਾਂ ਡਿਵੈਲਪਿੰਗ ਕੰਟਰੀਜ਼ ਆ ਉੱਥੋਂ ਦੇ ਲੋਕ ਵੀ ਕਾਫੀ ਹੱਦ ਤੱਕ ਰਾਹਤ ਮਹਿਸੂਸ ਕਰਨਗੇ ਔਰ ਵਾਕਈ ਅਸੀਂ ਇੱਕ ਟਰੂਲੀ ਗਲੋਬਲ ਵਿਲੇਜ ਜਿਹੜਾ ਵਾ ਦੁਨੀਆ ਦੇ ਵਿੱਚ ਉਸਾਰ ਸਕਾਂਗੇ। ਦੇਖਦੇ ਹਾਂ ਸਾਡੇ ਅਗਲੇ ਕਾਲਰ ਜਿਹੜੇ ਆ ਉਹ ਇਸ ਮਸਲੇ ਬਾਰੇ ਕੀ ਦ੍ਰਿਸ਼ਟੀਕੋਣ ਰੱਖਦੇ ਆ। ਅਗਲੇ ਉਹਨਾਂ ਦੀ ਕਾਲ ਲੈ ਕੇ ਫਿਰ ਅਸੀਂ ਛੋਟੀ ਜਿਹੀ ਬ੍ਰੇਕ ਲਵਾਂਗੇ। ਹੈਲੋ ਸਤਿ ਸ਼੍ਰੀ ਅਕਾਲ, ਗੁਰਬਚਨ ਮਾਨ ਅਰਜ ਕਰ ਰਿਹਾ ਜੀ ਮਿਸ਼ੀਗਨ ਤੋਂ। ਹਾਂਜੀ ਹਾਂਜੀ ਮਾਨ ਸਾਹਿਬ ਸਤਿ ਸ਼੍ਰੀ ਅਕਾਲ, ਮੈਂ 2 ਕੁ ਦਿਨ ਪਹਿਲਾਂ ਮੀਡੀਆ ਦੇ ਉੱਤੇ ਇੱਕ ਪ੍ਰੋਗਰਾਮ ਕੀਤਾ ਸੀ, ਮੈਂ ਆਸ ਕਰ ਰਿਹਾ ਸਾਂ ਤੁਸੀਂ ਉਸ ਦਿਨ ਕਾਲ ਕਰੋਗੇ। ਅਸਲ 'ਚ ਉਹ ਤੁਹਾਨੂੰ ਪਤਾ ਹੀ ਆ ਮੇਰੇ ਹੀ ਆਪਣਾ ਰੇਡੀਓ ਵਾਲਾ ਹੋਣ ਕਰਕੇ ਨਾ ਉਹ ਕਈ ਵਾਰੀ ਉਹ ਮੈਂ ਉਹਦਾ ਮਿਸ ਤਾਂ ਤੁਹਾਡਾ ਨਹੀਂ ਕਰਨਾ ਚਾਹੁੰਦਾ ਹੁੰਦਾ ਗਾ, ਪਰ ਉਹ ਕਿਸੇ ਕਿਸੇ ਦਿਨ ਏਦਾਂ ਦੀ ਗੱਲ ਹੋ ਜਾਂਦੀ ਹੈ ਕਿ ਮਜਬੂਰੀ ਹੋਈ ਆ। ਹਾਂਜੀ ਮਾਨ ਸਾਹਿਬ ਆਪਾਂ ਗੱਲ ਕਰ ਰਹੇ ਹਾਂ ਜਿਹੜਾ ਫੰਕਸ਼ਨ ਹੋਇਆ ਵਾ ਵਿਸਾਖੀ ਦੇ ਮੌਕੇ ਤੇ ਕੈਨੇਡਾ 'ਚ। ਹਾਂਜੀ ਉਹਦੇ ਵਿੱਚ ਇਹ ਹੀ ਹੈ ਸੰਤ ਸਾਹਿਬ, ਤੁਸੀਂ ਪਹਿਲਾਂ ਵੀ ਫਰਮਾਇਆ ਔਰ ਬਿਲਕੁਲ ਦਰੁਸਤ ਹੈ, ਇਹ ਜਿਸ ਤਰੀਕੇ ਦੇ ਨਾਲ ਦੁਨੀਆ ਦੇ ਵੱਡੇ ਮੁਲਕਾਂ ਦੇ ਲੋਕ ਜਿਵੇਂ ਹੈਗੇ ਨੇ, ਜਿਵੇਂ ਜਿਵੇਂ ਟਰੂਡੋ ਦੀ ਗੱਲ ਹੈਗੀ ਹੈ ਜਾਂ ਇੱਥੋਂ ਦਾ ਸੈਕਟਰੀ ਆਫ ਸਟੇਟ ਵਾਲੀ ਜਿਹੜੀ ਗੱਲ ਹੈਗੀ ਹੈ, ਉਹਨਾਂ ਦਾ ਜਪਾਨ ਵਿੱਚ ਜਾ ਕੇ ਇਸ ਤਰ੍ਹਾਂ ਰਿਗਰੈਟ ਮਹਿਸੂਸ ਕਰਨਾ ਜਾਂ ਘੱਟੋ ਘੱਟ ਉੱਥੇ ਜਾਣਾ ਇਸ ਟਾਈਮ ਦੇ ਉੱਪਰ, ਇਹ ਇਹ ਇੱਕ ਖਾਸ ਕਿਸਮ ਦੀ ਪੈਰਾਡਾਈਮ ਸ਼ਿਫਟ ਹੋ ਰਹੀ ਹੈ ਕਿ ਇਹ ਦੁਨੀਆ ਦੇ ਨਾਲ ਜੁੜਨਾ ਚਾਹੁੰਦੇ ਨੇ ਔਰ ਇਹ ਮਹਿਸੂਸ ਕਰਦੇ ਨੇ ਵੀ ਇਹਦੇ ਨਾਲ ਇੱਕ ਵੱਡੇ ਜਿਹੜੇ ਕਿਸੇ ਨਾ ਕਿਸੇ ਵੇਲੇ ਲੋਕਾਂ ਦੇ ਜ਼ਖਮ ਲੱਗੇ ਹੋਏ ਨੇ ਉਹਨਾਂ ਦੀ ਸਾਈਕੀ ਦੇ ਵਿੱਚ, ਉਹ ਕਿਸੇ ਤਰੀਕੇ ਨਾਲ ਉਹਨਾਂ ਦਾ ਫਰਕ ਪੈ ਜਾਏਗਾ। ਸੋ ਇਸ ਸੋਚ ਦੇ ਅਧੀਨ ਮੇਰਾ ਖਿਆਲ ਇਹੋ ਜਿਹੀ ਗੱਲਾਂ ਹੋ ਰਹੀਆਂ ਹੈਗੀਆਂ ਨੇ। ਮੈਨੂੰ ਅੱਜ ਹੈਰਾਨੀ ਹੋਈ ਸੁਖਬੀਰ ਸਿੰਘ ਬਾਦਲ ਹੋਣਾ ਦਾ ਬਿਆਨ ਮੈਂ ਕਿਤੇ ਪੜ੍ਹਿਆ ਹੈਗਾ, ਉਹ ਕਹਿੰਦੇ ਨੇ ਜੀ ਜਿਸ ਤੱਕ ਕੰਮ ਘੱਟ ਮਾਰੂ ਦਾ, ਅਸੀਂ ਵੀ ਚਾਹੁੰਦੇ ਸੀਗੇ ਵੀ ਇਹਦੇ ਉੱਪਰ ਉਹ ਐਨ ਪੂਰੀ ਤਰ੍ਹਾਂ ਮੁਆਫ਼ੀ ਮੰਗਣ। ਚਲੋ ਇੱਕ ਪਾਸੇ ਤਾਂ ਠੀਕ ਹੈ, ਖੋਰੇ ਤੁਹਾਡੇ ਆਖਣ ਨਾਲ ਹੀ ਉਹ ਮੁਆਫ਼ੀ ਮੰਗ ਰਹੇ ਹੋਣਗੇ, ਪਰ ਜਿਹੜੀਆਂ ਤੁਸੀਂ ਮੁਆਫ਼ੀਆਂ ਮੰਗਣੀਆਂ ਹੈਗੀਆਂ ਨੇ ਇਹ ਤੁਸੀਂ ਕਦੋਂ ਮੰਗੋਗੇ? ਮੈਨੂੰ ਇਹ ਲੱਗਦੀ ਹੈ ਵੀ ਸਮਾਂ ਕਿੰਨਾ ਕੁ ਤੁਹਾਨੂੰ ਉਡੀਕ ਰਿਹਾ ਹੈਗਾ ਕਿ ਕਦੇ ਤੁਸੀਂ ਵੀ ਦਰਬਾਰ ਸਾਹਿਬ ਦੇ ਉੱਪਰ ਹਮਲਾ ਹੋਇਆ, ਇਹ ਸਭ ਲੋਕ ਉਹਦੇ ਵਿੱਚ ਇਨਵੋਲਵ ਨੇ, ਕਦੀ ਇਹਨਾਂ ਦੀ ਇਹ ਗੱਲ ਨਹੀਂ ਆਉਂਦੀ ਵੀ ਖੜ੍ਹੇ ਹੋ ਕੇ ਆਖਣ ਇਹ ਵੀ ਹਾਂ ਸਾਡੇ ਕੋਲੋਂ ਵੀ ਕੁਝ ਗਲਤੀਆਂ ਉਸ ਵੇਲੇ ਹੋਈਆਂ ਨੇ। 84 ਵਾਲੀ ਗੱਲ ਜਿਹੜੀ ਹੈਗੀ ਹੈ ਦਿੱਲੀ ਦੇ ਵਿੱਚ ਏਡਾ ਵੱਡਾ ਕਾਂਡ ਹੋਇਆ, ਅਜੇ ਤੱਕ ਉਹ ਐਡਮਿਟ ਕਰਨ ਵਾਸਤੇ ਤਿਆਰ ਗਏ ਵੀ ਇਹ ਇਹ ਕੁਝ ਸਾਡੇ ਕੋਲੋਂ ਹੋਇਆ। ਹਾਂ ਡਾਕਟਰ ਮਨਮੋਹਨ ਸਿੰਘ ਹੋਣਾ ਨੇ ਥੋੜ੍ਹੀ ਜਿਹੀ ਉਸ ਵੇਲੇ ਇੱਕ ਵਾਰੀ ਜ਼ਰੂਰਤ ਕੀਤੀ ਸੀਗੀ ਉਹ, ਪਰ ਉਹ ਮੈਨੂੰ ਲੱਗਦੀ ਹੈ ਉਹ ਫਿਰ ਵੀ ਉਹ ਉੱਥੇ ਤੱਕ ਨਹੀਂ ਪਹੁੰਚਦੀ ਜਿੰਨੀ ਦੇਰ ਤੱਕ ਤੁਸੀਂ ਤੇ ਸਾਰੇ ਲੋਕ ਉਹਦੇ ਵਿੱਚ ਸ਼ਾਮਿਲ ਨਾ ਹੋਣ, ਕਿਸੇ ਇੰਡੀਵਿਜੁਅਲ ਇਕੱਲੇ ਨਾਲ ਨਹੀਂ ਗੱਲ ਹੁੰਦੀ ਗੀ। ਤੇ ਮੈਨੂੰ ਲੱਗਦਾ ਹੁਣ ਇਹ ਵਕਤ ਆ ਗਿਆ ਹੈਗਾ ਕਿ ਇਹ ਲੋਕ ਥੋੜ੍ਹਾ ਬਹੁਤਾ ਸਿੱਖਣ। ਇਹ ਲੋਕ ਬੜੇ ਸਟੇਟਸਮੈਨ ਹੈਗੇ ਨੇ, ਬਹੁਤ ਇਹਨਾਂ ਦੀ ਥਿੰਕਿੰਗ ਜਿਹੜੀ ਹੈਗੀ ਬੜੀ ਤਕੜੀ ਹੈ, ਸਾਡੇ ਲੋਕਾਂ ਨੂੰ ਸਾਡੇ ਸਾਰੇ ਪੋਲੀਟੀਸ਼ੀਅਨ ਨੂੰ ਕੁਛ ਨਾ ਕੁਛ ਇਹਦੇ ਕੋਲੋਂ ਸਿੱਖਣਾ ਚਾਹੀਦਾ। ਥੈਂਕ ਯੂ ਸੋ ਮਚ। ਮਿਹਰਬਾਨੀ ਮਾਨ ਸਾਹਿਬ, ਬਿਲਕੁਲ ਸਹੀ ਕਿਹਾ ਤੁਸੀਂ ਵੀ ਇੱਕ ਟਾਈਮ ਸੀ ਜਦੋਂ ਇੱਕ ਸੋਚ ਸੀਗੀ ਜਿਹੜੇ ਡਿਵੈਲਪਡ ਕੰਟਰੀਜ਼ ਆ UK ਅਮੈਰੀਕਾ ਇਹਨਾਂ ਮੁਲਕਾਂ ਦੀ ਸੋਚ ਸੀਗੀ ਵੀ ਬਾਕੀ ਲੋਕਾਂ ਦੇ ਰਾਜ ਕਰਨਾ, ਉਸ ਸੋਚ ਦੇ ਵਿੱਚ ਇੱਕ ਪੈਰਾਡਾਈਮ ਸ਼ਿਫਟ ਆ ਗਿਆ ਵੀ ਹੁਣ ਅਸੀਂ ਸਾਰੇ ਲੋਕਾਂ ਨੂੰ ਨਾਲ ਲੈ ਕੇ ਤੁਰਨਾ, ਔਰ ਇਹ ਜੋ ਹੋ ਰਿਹਾ ਵਾ ਇਸ ਪੈਰਾਡਾਈਮ ਸ਼ਿਫਟ ਦਾ ਹੀ ਹਿੱਸਾ ਵਾ। ਉਹ ਕੋਸ਼ਿਸ਼ ਕਰ ਰਿਹਾ ਵੀ ਜਿਹੜੇ ਪੁਰਾਣੇ ਜ਼ਖਮ ਆ ਉਹਨਾਂ 'ਤੇ ਵੀ ਮਲਮ ਲਾਈ ਜਾਏ ਸੋ ਦੈਟ ਲੋਕ ਜਿਹੜੇ ਆ ਉਹ ਉਹਨਾਂ ਦੇ ਨਾਲ ਜੁੜ ਸਕਣ। ਡੈਫੀਨੇਟਲੀ ਇਹ ਮੇਰੇ ਖਿਆਲ ਬਹੁਤ ਚੰਗੀ ਸੋਚ ਆ ਔਰ ਸਾਡੇ ਇੱਥੇ ਸਾਡੇ 'ਤੇ ਇਨਕੁਆਇਰੀਆਂ ਨਹੀਂ ਹੋਈਆਂ ਵੀ ਉਦੋਂ ਕੀ ਹੋਇਆ, ਸੋ ਉਹਦੇ 'ਤੇ ਮਾਫ਼ੀ ਕਿਸੇ ਨੇ ਕੀ ਮੰਨਣੀ ਹੈ। 1984 ਦਾ ਮਸਲਾ ਜਿਹੜਾ ਵਾ ਠੀਕ ਹੈ, ਸਾਰੇ ਉਹਦੇ 'ਤੇ ਕਾਂਗਰਸ ਨੂੰ ਬਲੇਮ ਕਰਦੇ ਆ, ਪਰ ਮੇਰੇ ਖਿਆਲ ਉਹਦੇ 'ਚ
ਸਾਡੀਆਂ ਬਾਕੀ ਪਾਰਟੀਆਂ ਨੂੰ ਵੀ ਅੰਦਰ ਝਾਤੀ ਮਾਰਨ ਦੀ ਲੋੜ ਹੈ ਵੀ ਜੋ ਉਸ ਵਾਕਿਆ ਤੋਂ ਪਹਿਲਾਂ ਫੌਜੀ ਹਮਲੇ ਤੋਂ ਪਹਿਲਾਂ ਜੋ ਕੁਝ ਮਹੀਨਿਆਂ ਪਹਿਲਾਂ ਹੋਇਆ ਕੀ ਉਹ ਸਹੀ ਸੀ? ਉਹਦੇ 'ਚ ਇਹਨਾਂ ਪਾਰਟੀਆਂ ਦਾ ਆਪਣਾ ਰੋਲ ਕੀ ਸੀ? ਇਹ ਪਾਰਟੀਆਂ ਕੀ ਇਹ ਗੁਪਤ ਮੀਟਿੰਗਾਂ ਨਹੀਂ ਕਰਦੇ ਹੈ ਗਵਰਨਮੈਂਟ ਦੇ ਨਾਲ? ਕੀ ਇਹ ਪਾਰਟੀਆਂ ਜਿਹੜੀਆਂ ਵਾ ਇਹਨਾਂ ਨੇ ਲੋਕਾਂ ਨੂੰ ਉਕਸਾਇਆ ਨਹੀਂ ਵੀ ਆ ਕੇ ਉੱਥੇ ਜਾ ਕੇ ਤੁਸੀਂ ਧਰਨੇ ਦਿਓ, ਉੱਥੇ ਜਾ ਕੇ ਤੁਸੀਂ ਡੈਮੋਸਟ੍ਰੇਸ਼ਨਸ ਕਰੋ, ਅੰਦਰ ਹਥਿਆਰ ਬੰਦ ਹੋ? ਇਹਨਾਂ ਲੋਕਾਂ ਨੂੰ ਵੀ ਮੇਰੇ ਖਿਆਲ ਆ ਆਪਣੇ ਆਪ ਦੇ ਵਿੱਚ ਵੀ ਇੱਕ ਝਾਤੀ ਮਾਰਨ ਦੀ ਲੋੜ ਆ ਕਿ ਅਸੀਂ ਜੋ ਕੀਤਾ ਇਹ ਕੀ ਇਹ ਸਹੀ ਕੀਤਾ, ਔਰ ਜੇ ਨਹੀਂ ਸਹੀ ਕੀਤਾ ਤਾਂ ਫਿਰ ਉਹਦੀ ਮੇਰੇ ਖਿਆਲ ਆ ਇੱਕ ਰਿਗਰੈਟ ਜਿਹੜੀ ਆ ਉਹ ਡੈਫੀਨੇਟਲੀ, ਜੇ ਤੁਸੀਂ ਰਿਗਰੈਟ ਨਹੀਂ ਕਰੋਗੇ ਤਾਂ ਇੱਕ ਨਵੀਂ ਸ਼ੁਰੂਆਤ ਨਹੀਂ ਤੁਸੀਂ ਕਰ ਸਕਦੇ। ਜੇ ਤੁਸੀਂ ਜਸਟੀਫਾਈ ਕਰਦੇ ਰਹੋਗੇ ਦੂਜੇ ਦੀ ਗਲਤੀ, ਸਾਡੀ ਕੋਈ ਗਲਤੀ ਨਹੀਂ ਗੀ, ਤਾਂ ਫਿਰ ਮੇਰੇ ਖਿਆਲ ਅੱਗੇ ਆਪਾਂ ਨਹੀਂ ਤੁਰ ਸਕਦੇ। ਇੱਥੇ ਸਮਾਂ ਹੋ ਗਿਆ ਇੱਕ ਬ੍ਰੇਕ ਦਾ। ਬਹੁਤ ਚੰਗੇ ਵਿਚਾਰ ਇਸ ਮਸਲੇ 'ਤੇ ਆ ਰਹੇ ਆ। ਇਹ ਆਪਾਂ ਵਿਚਾਰ ਚਰਚਾ ਜਿਹੜੀ ਆ ਜੋ ਓਟਵਾ ਦੇ ਵਿੱਚ ਫੰਕਸ਼ਨ ਹੋਇਆ, ਜੋ ਅਮੈਰੀਕਨ ਸੈਕਟਰੀ ਆਫ ਸਟੇਟ ਹੀਰੋਸ਼ੀਮਾ 'ਚ ਗਏ, ਕੋਮਾਘਾਟਾ ਮਾਰੂ ਦੇ ਉੱਤੇ ਜਿਹੜੀ ਅਪੋਲੋਜੀ ਹੋਣ ਜਾ ਰਹੀ ਹੈ, ਫੁੱਲ ਅਪੋਲੋਜੀ ਹੋਣ ਜਾ ਰਹੀ ਹੈ, ਇਹਦੇ 'ਤੇ ਆਪਾਂ ਇਸੇ ਤਰ੍ਹਾਂ ਹੀ ਵਿਚਾਰ ਚਰਚਾ ਕਰਾਂਗੇ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਵੈਲਕਮ ਬੈਕ, ਤੁਸੀਂ ਸੁਣ ਰਹੇ ਜੀ ਸ਼ੋਅ ਹੈਲੋ ਗਲੋਬਲ ਪੰਜਾਬ, ਅਤੇ ਅਸੀਂ ਗੱਲ ਕਰ ਰਹੇ ਹਾਂ ਵਿਸਾਖੀ ਦਾ ਜਿਹੜਾ ਫੰਕਸ਼ਨ ਓਟਵਾ 'ਚ ਹੋਇਆ, ਇੱਕ ਬਹੁਤ ਯੂਨੀਕ ਫੰਕਸ਼ਨ ਸੀ। ਇਹੋ ਜਿਹੇ ਫੰਕਸ਼ਨ ਤੋਂ, ਇਹੋ ਜਿਹੇ ਜੈਸਚਰਸ ਤੋਂ ਅਸੀਂ ਸਾਡੇ ਇੱਥੋਂ ਦੇ ਲੀਡਰ ਜਿਹੜੇ ਆ ਉਹ ਕੀ ਸਿੱਖ ਸਕਦੇ ਆ, ਇਹਦੇ ਬਾਰੇ ਅਸੀਂ ਵਿਚਾਰ ਚਰਚਾ ਕਰ ਰਹੇ ਹਾਂ। ਬਹੁਤ ਚੰਗੇ ਵਿਚਾਰ ਆ ਰਹੇ ਆ, ਦੇਖਦੇ ਹਾਂ ਜਿਹੜੇ ਸੱਜਣ ਹੁਣ ਵੀ ਸਾਡੇ ਨਾਲ ਜੁੜੇ ਆ ਉਹ ਕੀ ਕਹਿਣਾ ਚਾਹੁੰਦੇ ਆ। ਹੈਲੋ, ਹੈਲੋ, ਹਾਂਜੀ ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਮੈਂ ਬਲਦੇਵ ਸਿੰਘ ਬੋਲ ਰਿਹਾ ਜੀ, ਆਪਣਾ ਸਿਆਟਲ ਵਾਸ਼ਿੰਗਟਨ USA ਤੋਂ। ਹਾਂਜੀ ਬਲਦੇਵ ਸਿੰਘ ਜੀ, ਦੱਸੋ ਤੁਹਾਡਾ ਇਹਦੇ ਬਾਰੇ ਕੀ ਨਜ਼ਰੀਆ ਵਾ? ਉਹ ਗੱਲ ਇਸ ਤਰ੍ਹਾਂ ਜੀ ਵੀ ਜਿਹੜੀ ਆਪਾਂ ਸਿੱਖਿਆ ਲੈਣ ਵਾਲੀ ਗੱਲ ਕਰਦੇ ਹਾਂ, ਉਹ ਸਿੱਖਿਆ ਆਪਾਂ ਤਾਂ ਹੀ ਲੈ ਸਕਦੇ ਹਾਂ ਜੇ ਆਪਾਂ ਆਪਣੇ ਆਪ ਨੂੰ ਸਿਆਣੇ ਨਾਲ ਸਮਝਦੇ ਹੋਈਏ ਤਾਂ ਜੀ। ਕਿਉਂਕਿ ਬਾਣੀ ਦੀ ਇੱਕ ਤੁੱਕ ਹੈ ਜੀ ਕਿ ਮੰਦਾ ਜਾਣੇ ਆਪ ਕੋ ਅਵਰ ਭਲਾ ਸੰਸਾਰ। ਜੇ ਇਹ ਆਪਣੇ ਆਪ ਨੂੰ ਸਿਆਣੇ ਨਾ ਸਮਝੀਏ ਤੇ ਦੂਸਰਿਆਂ ਨੂੰ ਸਿਆਣੇ ਸਮਝੀਏ, ਫਿਰ ਆਪਾਂ ਉਹਦੇ ਕੋਲ ਸਿੱਖਿਆ ਲੈ ਸਕਦੇ ਹਾਂ ਜੀ। ਪਰ ਸਾਡੀ ਬਦਕਿਸਮਤੀ ਇਹ ਹੈ ਕਿ ਸਾਡੇ ਜਿਹੜੇ ਇੰਡੀਆ ਦੇ ਜਾਂ ਪੰਜਾਬ ਦੇ ਸਿਆਸਤਦਾਨ ਨੇ, ਉਹ ਆਪਣੇ ਆਪ ਨੂੰ ਬਹੁਤ ਸਿਆਣਾ ਸਮਝਦੇ ਆ, ਇਸ ਕਰਕੇ ਉਹ ਦੂਸਰੇ ਨੂੰ ਸਿੱਖਿਆ ਸਮਝਦੇ ਵੀ ਅਸੀਂ ਦੇਣੀ ਹੈ, ਲੈਣੀ ਨਹੀਂ ਕਿਸੇ ਕੋਲ। ਜੀ ਬਿਲਕੁਲ ਠੀਕ। ਤੇ ਜਦੋਂ ਆਪਾਂ ਇਹ ਮਨ ਵਿੱਚ ਪਹਿਲਾਂ ਧਾਰ ਲੈਂਦੇ ਹਾਂ ਕਿ ਅਸੀਂ ਸਿਆਣੇ ਹਾਂ, ਕਿਉਂਕਿ ਜਦੋਂ ਵੀ ਤੁਸੀਂ ਦੇਖਦੇ ਹੋ ਆਪਾਂ ਜਿਹੜੇ ਸਾਡੇ ਲੀਡਰ ਬਿਆਨ ਦਿੰਦੇ ਨੇ ਉਹ ਦੂਸਰਿਆਂ ਦੇ ਨੁਕਸ ਕੱਢਦੇ ਆ ਜੀ। ਕਦੀ ਕਿਸੇ ਵੀ ਸਿਆਸੀ ਬੰਦੇ ਨੇ ਇਹ ਨਹੀਂ ਕਿਹਾ ਪੰਜਾਬ ਦੇ ਵਿੱਚ ਜਾਂ ਇੰਡੀਆ ਵਿੱਚ ਕਿ ਮੇਰੇ ਚਾਹ ਨੁਕਸਿਆ ਤੇ ਇਸ ਕਰਕੇ ਮੈਂ ਆਪਣਾ ਨੁਕਸ ਦੂਰ ਕਰ ਲਵਾਂ। ਸਭ ਤੋਂ ਵੱਡੀ ਸਾਡੀ ਇਹ ਬਦਕਿਸਮਤੀ ਹੈ। ਦੂਸਰੀ ਗੱਲ ਇਹ ਆ ਕਿ ਜਿਹੜੀ ਕੈਨੇਡਾ ਦੇ ਵਿੱਚ ਆਪਾਂ ਜਿਹੜਾ ਕਰਦੇ ਹਾਂ, ਜਿਹੜਾ ਜਸਟਿਨ ਟਰੂਡੋ ਹੁਣ ਪ੍ਰਾਈਮ ਮਿਨਿਸਟਰ ਹੈਗੇ ਨੇ, ਉਹਨਾਂ ਦੇ ਪਿਤਾ ਜੀ ਵੀ ਪ੍ਰਾਈਮ ਮਿਨਿਸਟਰ ਰਹੇ ਨੇ, ਔਰ ਉਹਨਾਂ ਨੇ ਆਪਣੇ ਪਿਤਾ ਦੇ ਕੋਲੋਂ ਕੁਛ ਸਿੱਖਿਆ ਆ ਤੇ ਸਿੱਖ ਕੇ ਤੇ ਜਿਹੜੀ ਹੁਣ ਇਸ ਵੇਲੇ ਕੈਨੇਡਾ ਦੀ ਸਿਆਸਤ ਵਿੱਚ ਆ, ਉਹਨਾਂ ਨੇ ਸਿੱਖਾਂ ਨੂੰ ਬਹੁਤ ਰਿਗਾਰਡ ਦਿੱਤਾ ਹੈ। ਇੱਥੋਂ ਤੱਕ ਕਿ ਉਹਨਾਂ ਨੇ ਜਦੋਂ ਅਮਰੀਕਾ 'ਚ ਗਏ ਆ ਤੇ ਉੱਥੇ ਓਬਾਮਾ ਦੇ ਨਾਲ ਉਹਨਾਂ ਨੇ ਨਾਲ ਆਪਣੇ ਸਿੱਖ ਮਿਨਿਸਟਰ ਖੜ ਕੇ, ਜਿਹੜੇ ਆਪਾਂ ਸੱਜਣ ਨੇ ਜਿਹੜੇ ਡਿਫੈਂਸ ਮਿਨਿਸਟਰ ਨੇ ਕੈਨੇਡਾ ਦੇ, ਉਹਨਾਂ ਨੂੰ ਨਾਲ ਖੜ ਕੇ ਇਹ ਪ੍ਰਭਾਵ ਦਿੱਤਾ ਹੈ ਕਿ ਮੇਰੇ ਮਨ ਦੇ ਵਿੱਚ ਸਿੱਖਾਂ ਦੇ ਲਈ ਬਹੁਤ ਇੱਜ਼ਤ ਮਾਣ ਆ। ਫਿਰ ਉਹਨਾਂ ਨੇ ਇੱਥੋਂ ਤੱਕ ਕਿ ਉਹਨਾਂ ਨੇ ਮੋਦੀ ਨੂੰ ਵੀ ਕਿਹਾ ਕਿ ਜਿੰਨੇ ਮਿਨਿਸਟਰ ਸਿੱਖ ਮੇਰੇ ਮਤਲਬ ਮੇਰੀ ਸਰਕਾਰ ਦੇ ਵਿੱਚ ਹੈਗੇ ਆ, ਉਹਨੇ ਸਿੱਖ ਕਿਸੇ ਹੋਰ ਸਰਕਾਰ ਦੇ ਵਿੱਚ ਨਹੀਂ ਹੈ। ਇਹਦਾ ਮਤਲਬ ਕਿ ਜਿਹੜਾ ਬੰਦਾ ਕਿਸੇ ਨੂੰ ਰਿਗਾਰਡ ਦੇਣਾ ਚਾਹੁੰਦਾ ਦੂਸਰੇ ਧਰਮ ਨੂੰ, ਉਹੀ ਬੰਦਾ ਰਿਗਾਰਡ ਦੇ ਸਕਦਾ, ਜਿਹੜਾ ਨਹੀਂ ਦੇ ਸਕਦਾ ਉਹਨੇ ਨਹੀਂ ਦੇਣਾ। ਅਤੇ ਜੇ ਉਹਨਾਂ ਨੇ ਸਿੱਖਾਂ ਦੇ ਨਾਲ ਜੋ ਮਤਲਬ ਕਾਮਾਘਾਟਾ ਮਾਰੂ ਜਹਾਜ਼ ਦੇ ਵਿੱਚ ਜੋ ਬੇਇਨਸਾਫੀ ਹੋਈ ਆ ਉਹਦੇ ਬਾਰੇ ਵੀ ਉਹਨਾਂ ਮਾਫ਼ੀ ਮੰਗੀ ਹੈ। ਅਤੇ ਮੈਂ ਸਮਝਦਾ ਕਿ ਇਹੋ ਜਿਹੀ ਜਿਹੜੀ ਮਤਲਬ ਖੁੱਲ੍ਹ ਦਿਲੀ ਆ ਜਾਂ ਇਹੋ ਜਿਹੀ ਇਹ ਮਤਲਬ ਕਿਸੇ ਬੰਦੇ ਵਿੱਚ ਹੋ ਸਕਦੀ ਆ, ਅਤੇ ਜੇ ਕਿਤੇ ਇਸ ਖੁੱਲ੍ਹ ਦਿਲੀ ਸਾਡੇ ਸਿਆਸਤਦਾਨਾਂ ਵਿੱਚ ਵੀ ਆ ਜਾਵੇ, ਜਿਸ ਤਰ੍ਹਾਂ ਸਾਡੇ ਉੱਤੇ ਮਤਲਬ ਦਰਬਾਰ ਸਾਹਿਬ 'ਤੇ ਐਕਸ਼ਨ ਹੋਇਆ ਜਾਂ ਉਸ ਤੋਂ ਬਾਅਦ ਦਿੱਲੀ ਦੇ ਦੰਗੇ ਹੋਏ, ਕਿਸੇ ਨੇ ਵੀ ਉਹਦੇ ਵਾਸਤੇ ਮਾਫ਼ੀ ਨਹੀਂ ਮੰਗੀ।
ਕਿਉਂਕਿ ਜਿੱਥੇ ਆਪਾਂ ਕਾਂਗਰਸ ਨੂੰ ਦੋਸ਼ ਦਿੰਦੇ ਹਾਂ, ਜਿੱਦਾਂ ਤੁਸੀਂ ਕਿਹਾ ਆਲਰੇਡੀ ਕਿ ਕਾਂਗਰਸ ਨੂੰ ਦੋਸ਼ ਦਿੰਦੇ ਹਾਂ ਕਿ ਉਹਨਾਂ ਨੇ ਮਤਲਬ ਦਰਬਾਰ ਸਾਹਿਬ 'ਤੇ ਐਕਸ਼ਨ ਕੀਤਾ ਜਾਂ ਉਹਨਾਂ ਨੇ ਦਿੱਲੀ ਦੰਗੇ ਕਰਾਏ, ਉਹਦੇ ਵਿੱਚ ਸਾਡੇ ਅਕਾਲੀ ਲੀਡਰ ਜਿਹੜੇ ਨੇ ਉਹ ਵੀ ਮਤਲਬ ਇਸ ਦਰਬਾਰ ਸਾਹਿਬ ਦੇ ਐਕਸ਼ਨ ਦੇ ਵਿੱਚ ਉਹ ਨਾਲ ਸਾਵੇਂ ਭਾਈਵਾਲ ਨੇ। ਤੁਸੀਂ ਆਮ ਕਰਕੇ ਜ਼ਰੂਰ ਕਹਿੰਦੇ ਹੁੰਦੇ ਹੋ ਕਿ ਕੋਈ ਸਬੂਤ ਨਹੀਂ ਹੈ, ਪਰ ਸਬੂਤ ਨਾ ਵੀ ਹੋਵੇ ਤਾਂ ਮਤਲਬ ਜਿਹੜੀ ਦੁਨੀਆ ਦੇ ਵਿੱਚ ਜਿਹੜੀ ਸਾਹਮਣੇ ਗੱਲ ਆਉਂਦੀ ਹੈ, ਦੁਨੀਆ ਦੇ ਵਿੱਚ ਜਿਹੜੀ ਜ਼ਬਾਨ 'ਤੇ ਗੱਲ ਆਉਂਦੀ ਹੈ ਉਹਦੇ ਵਿੱਚ ਵੀ ਸੱਚਾਈ ਹੁੰਦੀ ਹੈ। ਆਪਾਂ ਜੇ 100% ਨਾ ਕਹੀਏ 90-80-50% ਜੂ ਸੱਚਾਈ ਹੁੰਦੀ ਹੈ, ਕਿਉਂਕਿ ਸਾਡੀ ਜਦੋਂ ਦਰਬਾਰ ਸਾਹਿਬ ਦੇ ਉਹ ਪਹਿਲਾਂ ਜਿਹੜੀਆਂ ਮੀਟਿੰਗਾਂ ਅਕਾਲੀ ਦਲ ਦੇ ਨਾਲ ਮਤਲਬ ਦਿੱਲੀ ਸਰਕਾਰ ਦੀਆਂ ਹੋਈਆਂ ਨੇ, ਉਹਦੇ ਤੋਂ ਬਿਲਕੁਲ ਸਪਸ਼ਟ ਹੁੰਦਾ ਆ ਕਿ ਸਾਡੇ ਅਕਾਲੀ ਲੀਡਰ ਵੀ ਜਿਹੜਿਆ ਉਹ ਉਸ ਐਕਸ਼ਨ ਦੇ ਵਿੱਚ ਬਰਾਬਰ ਦੇ ਭਾਈਵਾਲ ਨੇ। ਇਸ ਕਰਕੇ ਨਾ ਤਾਂ ਅਕਾਲੀ ਲੀਡਰਾਂ ਨੇ ਮਾਫ਼ੀ ਮੰਗੀ ਹੈ ਅਤੇ ਨਾ ਹੀ ਕਾਂਗਰਸ ਨੇ ਮਾਫ਼ੀ ਮੰਗੀ ਹੈ। ਐਡੀ ਖੁੱਲ੍ਹ ਦਿੱਲੀ ਜਿੰਨੀ ਜਿੰਨੀ ਖੁੱਲ੍ਹ ਦਿੱਲੀ ਜਸਟਿਸ ਟਰੂਡੋ ਨੇ ਵਿਖਾਈ ਹੈ, ਮੈਂ ਸਮਝਦਾ ਕਿ ਇੰਨੀ ਖੁੱਲ੍ਹ ਦਿੱਲੀ ਸ਼ਾਇਦ ਸਾਡੇ ਭਾਰਤ ਵਾਸੀਆਂ ਦੇ ਜਿਹੜੇ ਭਾਰਤ ਸਿਆਸੀ ਬੰਦੇ ਨੇ ਉਹਨਾਂ ਦੇ ਵਿੱਚ ਨਹੀਂ ਆਉਣੀ। ਜਦੋਂ ਉਹ ਆ ਜਾਣਗੇ ਤੇ ਫਿਰ ਅਸੀਂ ਵੀ ਕੈਨੇਡਾ ਦਾ ਮੁਕਾਬਲਾ ਕਰ ਸਕਦੇ ਹਾਂ ਜਾਂ ਅਸੀਂ ਅਮਰੀਕਾ ਦਾ ਮੁਕਾਬਲਾ ਕਰ ਸਕਦੇ। ਮਿਹਰਬਾਨੀ ਬਲਦੇਵ ਸਿੰਘ ਜੀ, ਸੌਰੀ ਮੈਂ ਤੁਹਾਨੂੰ ਵਿੱਚ ਕੱਟ ਰਿਹਾ। ਡੈਫੀਨੇਟਲੀ ਸਾਨੂੰ ਖੁੱਲ੍ਹ ਦਿੱਲੀ, ਹਰ ਜਿਹੜਾ ਇਨਸਾਨ ਆ ਉਹ ਆਪਣੇ ਧਰਮ ਬਾਰੇ ਆਪਣੇ ਬਾਰੇ ਤਾਂ ਜ਼ਰੂਰ ਸੋਚਦਾ ਵਾ, ਦੂਜਿਆਂ ਬਾਰੇ ਸੋਚਣਾ, ਦੂਜੇ ਧਰਮਾਂ ਬਾਰੇ ਸੋਚਣਾ ਬਹੁਤ ਵੱਡੀ ਗੱਲ ਹੁੰਦੀ ਆ। ਔਰ ਸਾਨੂੰ ਸਿਰਫ ਹਿਸਟਰੀ ਇਤਿਹਾਸ ਤੋਂ ਸਬਕ ਨਹੀਂ ਲੈਣੇ ਚਾਹੀਦੇ, ਜੇ ਆਪਾਂ ਇਤਿਹਾਸ ਨੂੰ ਵੀ ਚੰਗੀ ਤਰ੍ਹਾਂ ਪੜ੍ਹ ਕੇ ਸਬਕ ਲਈਏ ਤਾਂ ਉਹਦੇ ਨਾਲ ਵੀ ਬੜਾ ਫਰਕ ਪੈਂਦਾ। ਸਾਨੂੰ ਦੂਜਿਆਂ ਤੋਂ ਵੀ ਸਿੱਖਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਔਰ ਸਾਡੀ ਕਮਜ਼ੋਰੀ ਇਹੋ ਹੀ ਆ ਵੀ ਅਸੀਂ ਹਮੇਸ਼ਾ ਸੋਚਦੇ ਹਾਂ ਵੀ ਅਸੀਂ ਸਹੀ ਹਾਂ। ਬਿਲਕੁਲ ਚੰਗੇ ਵਿਚਾਰ ਇਹਨਾਂ ਨੇ ਰੱਖੇ, ਬੜੀ ਇਹਨਾਂ ਦੀ ਗੱਲ ਜਿਹੜੀ ਸਪਸ਼ਟ ਸੀ। ਹੋਰ ਉਹਦੇ 'ਤੇ ਮੈਨੂੰ ਟਿੱਪਣੀ ਕਰਨ ਦੀ ਲੋੜ ਨਹੀਂ। ਦੇਖਦੇ ਹਾਂ ਸਾਡੇ ਅਗਲੇ ਕਾਲਰ ਜਿਹੜੇ ਆ ਉਹ ਕੀ ਕਹਿਣਾ ਚਾਹੁੰਦੇ। ਹੈਲੋ। ਹੈਲੋ, ਹਾਂਜੀ ਭਾਈ ਸਾਹਿਬ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਮੈਂ, ਹੈਲੋ, ਹਾਂਜੀ ਹਾਂਜੀ, ਕੌਣ ਬੋਲ ਰਹੇ ਜੀ? ਮੈਂ ਲਖਵੀਰ ਸਿੰਘ ਬੋਲ ਰਿਹਾ ਜੀ, ਕੈਲੀਫੋਰਨ ਫ੍ਰਿਜਨੋ ਤੋਂ। ਲਖਵੀਰ ਸਿੰਘ ਫ੍ਰਿਜਨੋ ਤੋਂ? ਹਾਂਜੀ ਹਾਂਜੀ। ਲਖਵੀਰ ਸਿੰਘ ਜੀ ਦੱਸੋ ਕੀ ਵਿਚਾਰ ਨੇ? ਮੈਂ ਬਹੁਤ ਬੜੀ ਬਹੁਤ ਬਹੁਤ ਥੈਂਕ ਯੂ ਕਰਨਾ ਚਾਹੁੰਦਾ ਇੱਥੇ ਆਪਣੇ ਕੈਨੇਡਾ ਦੇ ਰਾਸ਼ਟਰਪਤੀ ਦਾ ਜੀ, ਜਿਨ੍ਹਾਂ ਨੇ, ਮੈਂ ਲਖਵੀਰ ਸਿੰਘ ਬੋਲ ਰਿਹਾ ਜੀ ਫ੍ਰਿਜਨੋ ਤੋਂ, ਕੈਲੀਫੋਰਨੀਆ ਫ੍ਰਿਜਨੋ। ਹਾਂ, ਆਵਾਜ਼ ਆ ਰਹੀ ਜੀ ਤੁਹਾਡੀ, ਬਿਲਕੁਲ ਕਲੀਅਰ ਆ। ਦੱਸੋ ਕੀ ਕਹਿਣਾ ਚਾਹੁੰਦੇ, ਕੀ ਵਿਚਾਰ ਨੇ ਤੁਹਾਡੇ? ਪਹਿਲਾਂ ਤਾਂ ਜੀ ਮੈਂ ਬਹੁਤ ਬਹੁਤ ਥੈਂਕ ਯੂ ਕਰਨਾ ਚਾਹੁੰਦਾ ਆਪਣੇ ਰਾਸ਼ਟਰਪਤੀ ਦਾ, ਜਿਨ੍ਹਾਂ ਨੇ ਐਡਾ ਵੱਡਾ ਆਪਣੀ ਮਹਾਨਤਾ ਦਿਖਾਲੀ ਹੈਗੀ ਹੈ ਜੀ। ਤੇ ਮੈਂ ਤਾਂ ਇਹ ਕਹਿਣਾ ਚਾਹੁੰਦਾ, ਪਹਿਲਾਂ ਤਾਂ ਮੈਂ ਬਹੁਤ ਬਹੁਤ ਥੈਂਕ ਯੂ ਕਰਨਾ ਚਾਹੁੰਦਾ ਜੀ ਆਪਣੇ ਕੈਨੇਡਾ ਦੇ ਰਾਸ਼ਟਰਪਤੀ ਦਾ, ਜਿਨ੍ਹਾਂ ਨੇ ਐਡੀ ਵੱਡੀ ਮਹਾਨਤਾ ਦਿਖਾਲੀ ਹੈ, ਬਹੁਤ ਵੱਡੀ ਮਹਾਨਤਾ ਦਿਖਾਲੀ ਹੈ। ਤੇ ਉਹਨਾਂ ਨੇ ਆਪਣੇ ਧਰਮ ਬਾਰੇ ਪੜ੍ਹਿਆ ਹੋਊਗਾ ਅਤੇ ਬਾਕੀ ਆਪਣੇ ਸਿੱਖਾਂ ਦੇ ਇੱਕ ਨਵਾਂ ਸਵੇਰਾ ਆਇਆ, ਸ਼ੁਰੂਆਤ ਕੀਤੀ ਆ, ਅਤੇ ਇਹ ਪਰਮਾਤਮਾ ਵੱਲ ਦੀ ਦੇਣ ਹੈ ਕਿ ਬਹੁਤ ਵੱਡਾ ਮੌਕਾ ਮਿਲਿਆ। ਬਾਕੀ ਇੱਕ ਹੋਰ ਮੇਰੀ ਗੁਜ਼ਾਰਿਸ਼ ਆ, ਜਿਹੜੇ ਇਹਨਾਂ ਦੇ ਮੰਤਰੀ ਮੰਡਲ ਵਿੱਚ ਹੈਗੇ ਮੰਤਰੀ, ਉਹ ਇੱਕ ਇਹੋ ਜਿਹਾ ਆਪਣਾ ਇਤਿਹਾਸ ਛੱਡ ਕੇ ਜਾਣ ਵੀ ਹਾਂ ਸਿੱਖਾਂ ਦੇ ਵਿੱਚ ਕੁਛ ਹੈਗਾ, ਸੂਰਦਾਰ ਹੈਗੀ ਵੀ ਇੰਨੀ ਕੁਰਬਾਨੀਆਂ ਵੀ ਕੀਤੀਆਂ, ਅਤੇ ਹੋਰ ਇਹ ਸਮਝਦਾਰ ਆ। ਬਾਕੀ ਮਿਹਰਬਾਨੀ ਇਹ ਆ ਕਿ ਉਹ ਇਤਿਹਾਸ ਨਾ ਕਰ ਦੇਣ ਜਿਹੜਾ ਆਪਣਾ ਗੁਰਦੁਆਰਿਆਂ ਬਾਰੇ ਬਣ ਰਿਹਾ ਆ, ਸੁਣਨ ਲੋਕਾਂ ਨੂੰ ਮਿਲ ਰਿਹਾ ਸੁਣਨ ਨੂੰ। ਮਿਹਰਬਾਨੀ ਮਿਹਰਬਾਨੀ ਲਖਵੀਰ ਸਿੰਘ ਜੀ, ਬਿਲਕੁਲ ਸਹੀ ਤੁਸੀਂ ਕਿਹਾ, ਇੱਕ ਕਮਿਊਨਿਟੀ ਵਾਸਤੇ ਇੱਕ ਨਵਾਂ ਸਵੇਰਾ, ਨਵੀਂ ਨਿਊ ਡੌਨ ਜਿਹੜੀ ਆ ਉਹ ਆਈ ਆ। ਇਨਫੈਕਟ ਮੈਂ ਹੁਣ ਦੇ ਜਿਹੜੇ ਕਾਲਰਸ ਆ ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰੂੰਗਾ ਕਿ ਉਹ ਟੀਵੀ ਦਾ ਵੋਲਿਊਮ ਹੌਲੀ ਕਰਕੇ, ਟੀਵੀ ਨੂੰ ਵੇਖ ਕੇ ਵੇਟ ਨਾ ਕਰਨ ਪਈ ਉਹਨਾਂ ਦੀ ਆਵਾਜ਼ ਆ ਰਹੀ ਕਿ ਨਹੀਂ ਆ ਰਹੀ। ਜਦੋਂ ਇੱਕ ਵਾਰੀ ਕਾਲ ਥਰੂ ਹੋ ਜਾਂਦੀ ਆ ਉਹ ਤੁਸੀਂ ਆਪਣੀ ਪੂਰੀ ਗੱਲ ਕਰੋ, ਕਿਉਂਕਿ ਤੁਸੀਂ ਔਨ ਏਅਰ ਹੁੰਦੇ ਜੇ।
ਦੇਖਦੇ ਹਾਂ ਸਾਡੇ ਅਗਲੇ ਕਾਲਰ ਜਿਹੜੇ ਆ ਉਹ ਕਿੱਥੋਂ ਕਾਲ ਕਰ ਰਹੇ ਔਰ ਕੀ ਕਹਿਣਾ ਚਾਹੁੰਦੇ ਆ। ਹੈਲੋ, ਹਾਂਜੀ, ਹੈਲੋ ਜੀ, ਲਖਵੀਰ ਸਿੰਘ ਜੀ ਤੁਸੀਂ ਹਾਲੀ ਕਾਲ 'ਤੇ ਜੇ ਮੈਂ ਆਪਣੇ ਪਿਛਲੇ ਨੂੰ ਗੁਜ਼ਾਰਿਸ਼ ਕਰੂੰਗਾ ਕਿ ਅਗਲੀ ਕਾਲ ਵੱਲ ਵਧਣ ਪਲੀਜ਼। ਹੈਲੋ, ਹੈਲੋ ਜੀ, ਹਾਂਜੀ ਹਾਂਜੀ ਭਾਈ ਸਾਹਿਬ ਤੁਸੀਂ ਔਨ ਏਅਰ ਜੇ। ਮੈਂ ਭਾਈ ਸਾਹਿਬ ਬੋਲਦਾ ਇੱਥੋਂ ਟੋਰਾਂਟੋ ਤੋਂ। ਟੋਰਾਂਟੋ ਤੋਂ ਕੌਣ ਬੋਲ ਰਿਹਾ ਜੀ? ਮੇਰਾ ਰਘਵੀਰ ਸਿੰਘ ਆ ਜੀ। ਕੋਈ ਨਾਂ ਨਹੀਂ ਚੰਗੀ ਤਰ੍ਹਾਂ ਸਮਝ ਆਇਆ, ਕੀ ਨਾਂ ਜੀ? ਰਘਵੀਰ ਸਿੰਘ ਜੀ। ਰਘਵੀਰ ਸਿੰਘ, ਹਾਂਜੀ ਰਘਵੀਰ ਸਿੰਘ ਜੀ, ਹਾਂਜੀ। ਤੇ ਮੈਂ ਇੱਥੇ ਰਹਿਣਾ ਹੈਗਾ ਆਲਮੋਸਟ 65 ਦਾ ਇਸ ਕੰਟਰੀ ਚ। 65 ਦੇ ਰਹਿ ਰਹੇ ਉੱਥੇ? ਹਾਂਜੀ ਹਾਂਜੀ। ਤੇ ਉਹ ਜਦੋਂ ਇਹਦੇ ਡੈਡੀ ਨੂੰ ਪੁੱਛਿਆ ਸੀ ਜਸਟਿਨ ਟਰੂਡੋ ਦੇ ਨੂੰ 75-76 ਚ, ਉਹਨੇ ਉਦੋਂ ਨਹੀਂ ਮੰਨਿਆ ਉਹ ਚੀਜ਼। ਅੱਛਾ ਜੀ। ਤੇ ਹੁਣ ਮੰਨਣ ਦਾ ਮਤਲਬ ਠੀਕ ਆ, ਮਰ ਜਿਹੜੇ ਕੁਰਬਾਨੀ ਦਿੱਤੀ ਆ ਉਹ ਤੋਂ ਵੱਡਾ ਤਾਂ ਹੈ ਹੀ ਨਹੀਂ ਕੁਛ ਜੀ। ਅੱਛਾ, ਕੰਮ ਤੇ ਨਾਲ ਜਿਹੜੇ ਬੰਦੇ ਨਾਲ ਤੁਰੇ ਫਿਰਦੇ ਉਹ ਹੈਗੇ ਬੇਲਾ ਸਿੰਘ ਦੇ, ਜਿਹਨਾਂ ਨੇ ਦੂਜੇ ਨਾਲ ਮਿਲ ਕੇ ਕਤਲ ਕਰਾਏ ਸੀ ਉੱਥੇ। ਓਕੇ, ਬੇਲਾ ਸਿੰਘ ਜੈਨ ਨਾਲ। ਓਕੇ, ਬੇਲਾ ਸਿੰਘ ਜੈਨ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਲਾਗੇ ਕੀ ਆਪਣੇ ਪੈਂਦਾ ਹੈਗਾ ਉੱਥੇ, ਉਹਨਾਂ ਉਹਦਾ ਕੰਮ ਕਰਤਾ, ਕਿਸੇ ਨੇ ਮਾਰਤਾ ਸੀ ਉਹਨੂੰ। ਅੱਛਾ ਜੀ। ਇਹ ਬੰਦੇ ਵਿੱਚ ਉਹਦੇ ਨਾਲ ਵਿੱਚ ਬੰਦੇ ਕੁਛ, ਤੇ ਜੇ ਨਹੀਂ 1931 ਚ ਗੋਪਾਲ ਸਿੰਘ ਕਾਂਗਰਸੀਆ ਸੀ ਇੱਥੇ, ਜਿਹਨੇ ਫੁੱਟ ਪਾਈ ਹੋਈ ਸੀ ਇਹਨਾਂ ਦੀ ਗਦਰੀਆਂ ਚ। ਭਾਈ ਸਾਹਿਬ ਬਹੁਤੀ ਡਿਟੇਲ ਚ ਨਾ ਜਾਓ ਕਿਉਂਕਿ ਆਪਣੇ ਕੋਲ ਇੰਨਾ ਸਮਾਂ ਹੈ ਨੀਗਾ। ਬ੍ਰੀਫਲੀ ਕਹੋ, ਬ੍ਰੀਫਲੀ ਦੱਸੋ ਵੀ ਕੀ ਕਹਿਣਾ ਚਾਹੁੰਦੇ ਤੁਸੀਂ? ਮੈਂ ਕਹਿਣਾ ਇਹੋ ਚਾਹੁੰਦਾ ਕਿ ਇਹਦੇ ਬਾਪ ਨੇ ਵੀ ਉਦੋਂ ਰੈਕਗਨਾਈਜ਼ ਕਰ ਦੇਣਾ ਸੀ ਉਹਨਾਂ ਨੂੰ, ਤੇ ਉਹ ਕੀਤਾ ਨਹੀਂ, ਪਤਾ ਨਹੀਂ ਕੀ ਪ੍ਰੋਬਲਮ ਹੋਊਗੀ ਵਿੱਚ। ਇਹਨਾਂ ਦੇ ਜਸਟਿਨ ਟਰੂਡੋ ਦੇ ਫਾਦਰ ਨੇ ਇਸ ਚੀਜ਼ ਨੂੰ ਕਾਮਾ ਘਾਟਾ ਮਾਰੂ ਦੀ ਮੁਆਫ਼ੀ ਨਹੀਂ ਮੰਗੀ, ਉਹਨਾਂ ਨੇ ਉਹਨਾਂ ਦੀ ਕੀ ਮਜਬੂਰੀ ਸੀ ਇਹ ਭਾਈ ਸਾਹਿਬ ਕਹਿ ਰਹੇ ਆ, ਲੇਕਿਨ ਮੇਰੇ ਹਿਸਾਬ ਨਾਲ ਹੁਣ ਵੀ ਜੇ ਸਰਕਾਰ ਉੱਥੋਂ ਦੀ ਮੁਆਫ਼ੀ ਮੰਗ ਰਹੀ ਆ ਤਾਂ ਇਹ ਇੱਕ ਬਹੁਤ ਵੱਡੀ ਚੀਜ਼ ਆ, ਸਾਨੂੰ ਇਹਦੇ ਵਾਸਤੇ ਮੇਰੇ ਖਿਆਲ ਆ ਇਹਦੇ 'ਤੇ ਖੁਸ਼ੀ ਜ਼ਾਹਰ ਕਰਨੀ ਚਾਹੀਦੀ ਆ ਔਰ ਇੱਕ ਸੈਟਿਸਫੈਕਸ਼ਨ ਡੈਫੀਨੇਟਲੀ ਐਕਸਪ੍ਰੈਸ ਕਰਨੀ ਚਾਹੀਦੀ ਹੈ। ਦੇਖਦੇ ਹਾਂ ਸਾਡੇ ਅਗਲੇ ਕਾਲਰ ਕੀ ਕਹਿਣਾ ਚਾਹੁੰਦੇ ਆ। ਮੈਂ ਸਾਰੇ ਕਾਲਰਸ ਨੂੰ ਗੁਜ਼ਾਰਿਸ਼ ਕਰੂੰਗਾ ਕਿ ਆਪਣੀ ਸੰਖੇਪ ਦੇ ਵਿੱਚ ਕਲੀਅਰਲੀ ਗੱਲ ਆਪਣਾ ਨਾਂ ਦੱਸੋ, ਸੰਖੇਪ ਦੇ ਵਿੱਚ ਆਪਣੀ ਗੱਲ ਕਹੋ ਕਿਉਂਕਿ ਸੋ ਦੈਟ ਆਪਾਂ ਇਹਦੇ ਨਾਲ ਜ਼ਿਆਦਾ ਕਾਲਸ ਲੈ ਸਕੀਏ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ ਸਾਹਿਬ, ਮੈਂ ਨਵਤੇਜ ਸੰਧੂ ਬੋਲਦਾ ਜੀ। ਹਾਂਜੀ ਨਵਤੇਜ ਜੀ, ਕਿੱਥੋਂ ਬੋਲ ਰਹੇ? ਕੈਨੇਡਾ ਤੋਂ ਬੋਲਦਾ ਜੀ। ਹਾਂਜੀ ਹਾਂਜੀ ਨਵਤੇਜ ਜੀ, ਦੱਸੋ ਕੀ ਵਿਚਾਰ ਨੇ ਤੁਹਾਡੇ? ਹਾਂਜੀ, ਉਹ ਗੱਲ ਹੈਗੀ ਆ ਵੀ ਜਦੋਂ ਆਪਾਂ ਉਹਨਾਂ ਦੇ ਫਾਦਰ ਸੀਗੇ ਤਾਂ ਫਾਦਰ 1975 ਦੇ ਵਿੱਚ ਉਦੋਂ ਇੰਨਾ ਪ੍ਰੈਸ਼ਰ ਨਹੀਂ ਪਿਆ ਸੀਗਾ ਜੀ, ਉਦੋਂ ਇੱਕ ਗੱਲ ਨੂੰ ਨੋਰਮਲ ਸਮਝਿਆ ਜਾਂਦਾ ਸੀ, ਉਹਦੇ ਇੱਕ ਰੀਜਨ ਸੀਗੇ ਰਾਈਟ, ਤੇ ਇਸ ਵੇਲੇ ਡਿਮਾਂਡ ਬਹੁਤ ਵੱਧ ਗਈ ਸੀ ਤੇ ਜਿਹੜੇ ਬੰਦੇ ਸੀਗੇ ਆਪਣੇ ਪਹਿਲੀ ਗੌਰਮੈਂਟ ਦੇ ਉੱਚ ਵੀ ਆਪਣੇ ਬੰਦੇ ਸੀ, ਉਹ ਸ਼ਰੇਆਮ ਕਹਿੰਦੇ ਸੀਗੇ ਅਸੀਂ ਜਿਹੜੀ ਆ ਮਾਫ਼ੀ ਜਿਹੜੀ ਆ ਉਹ ਨਹੀਂ ਮੰਗਣੀ, ਅਸੀਂ ਵੈਨਕੂਵਰ ਗਦਰੀ ਬਾਬਿਆਂ ਦੇ ਮੇਲੇ ਤੇ ਮੰਗ ਲਈ ਆ, ਤੇ ਉਸ ਵੇਲੇ ਮੈਂ ਵੀ ਬਹੁਤ ਕੁਛ ਬੋਲਿਆ ਸੀ ਰੇਡੀਓ ਦੇ ਉੱਤੇ ਵੀ ਕਾਫੀ ਵਾਰੀ ਬੋਲਿਆ ਕਿ ਜਿਹੜੀਆਂ ਇਹ ਮਾਫ਼ੀਆਂ ਆ ਇਹ ਪਬਲਿਕ 'ਚ ਨਹੀਂ ਮੰਗੀਆਂ ਜਾਂਦੀਆਂ, ਪਾਰਲੀਮੈਂਟ 'ਚ ਮੰਗੀਆਂ ਜਾਂਦੀਆਂ ਰਿਟਨ ਤੌਰ ਤੇ। ਤੇ ਫਿਰ ਤੁਸੀਂ ਇਹ ਮੈਂ ਸ਼ਾਰਟ ਕਰਦਾ ਸੀ ਇਹਦਾ, ਤੁਸੀਂ ਬੁਢੱਪਾ ਦੇਖ ਲਓ ਵੀ ਮੁੰਡੇ ਨੂੰ ਕੈਂਸਰ ਹੋਈ ਸੀ, ਆਪ ਰਿਜ਼ਾਈਨ ਕਰਕੇ 8 ਦਿਨ ਉਹਨੂੰ ਪਾਰਲੀਮੈਂਟ 'ਚ ਬਿਠਾ ਲੈਣਾ, ਪਹਿਲੀ ਸਰਕਾਰ ਜਿਹੜੀ ਸੀ 13 ਸਾਲ ਲਾਉਂਦੀ ਸੀ ਬੰਦੇ ਨੂੰ ਪਿੱਛੇ ਮਾਂ ਪਿਓ ਨੂੰ ਲੰਘਾਉਣ ਦੇ ਲਈ,
ਇਹ ਹੁਣ ਲੱਗੇ ਆ ਕਰਨ ਡੇਢ ਦੋ ਸਾਲ ਦੇ ਵਿੱਚ ਮਾਂ ਪੇ ਆ ਜਾ ਕਰਨਗੇ, ਜਿਹਦੇ ਵਿੱਚ 10 ਸਾਲ ਬਾਅਦ ਪੈਨਸ਼ਨ ਵੀ ਲੱਗ ਜਾਂਦੀ, ਅੱਗੇ ਤਾਂ ਇੱਥੇ ਫਿਊਨਰਲ ਹੀ ਕਰਨਾ ਪੈਂਦਾ ਸੀ ਆਇਆਂ ਦਾ। ਸੋ ਮੇਰੇ ਕਹਿਣ ਦਾ ਬਾਬਾ ਨਵੀਂ ਸੋਚਾਂ ਦੇ ਵਿੱਚ ਜਿਹੜੇ ਕੈਬਨਿਟ ਦੇ ਵਿੱਚ ਬੰਦੇ ਵੀ ਰਹੇ ਆ, ਹੁਣ ਉਹ ਅਮਰਜੀਤ ਸੋਹੀ ਆ ਉਹ ਨੈਕਸਟ ਰਾਈਟ ਮੂਵਮੈਂਟ 'ਚ ਰਿਹਾ ਭਾਸ਼ਰ, ਅਤੇ ਉਹ ਉੱਥੇ 21 ਮਹੀਨੇ ਜੇਲ੍ਹ ਵੀ ਕੱਟ ਗਿਆ, ਮਤਲਬ ਕਾਫ਼ੀ ਵਧੀਆ ਸੋਚ ਦੇ ਬੰਦੇ ਰਹੇ। ਔਰ ਉਹਨਾਂ ਲੋਕਾਂ ਨੂੰ ਆਪ ਜਾ ਕੇ ਡੋਰ ਟੂ ਡੋਰ ਮੈਂ ਖੁਦ ਦੇਖਿਆ, ਮੇਰੇ ਨਾਲ ਟੈਕਸੀ ਚਲਾਉਂਦੇ ਰਹੇ ਆ, ਉਹ ਡੋਰ ਟੂ ਡੋਰ ਜਾ ਕੇ ਉਹਨਾਂ ਨੂੰ ਜਾ ਕੇ ਮਿਲੇ ਆ, ਉਹਨਾਂ ਨੂੰ ਕਿਹਾ ਵੀ ਮੇਰੇ ਨਾਲ ਖੜੇ ਹੋਵੋ, ਤੁਹਾਡੀ ਸੋਚ ਅੱਛੀ ਆ, ਆਪ ਚੁਣ ਕੇ ਘਰ ਜਾ ਕੇ ਲੈ ਕੇ ਆਇਆ ਹੈਗਾ ਬੰਦਿਆਂ ਨੂੰ, ਬਹੁਤ ਵਧੀਆ ਬੰਦਾ ਆਇਆ ਇਸ ਵੇਲੇ ਗਾਂ ਲੈਟ ਸੀ। ਬਾਕੀ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਹੋਰ ਦੱਸਣ ਲੱਗਾ, ਜਿਹੜੀ ਪਹਿਲੀ ਸਰਕਾਰ ਨੇ ਨਾ ਆਪਣਾ ਕਮਿਊਨਿਟੀ ਬਾਕਸ ਲਾਏ ਸੀ ਮੇਲ ਦੇ, ਉਹ ਸਾਰੇ ਮੇਲ ਸਟਰੀਟ ਤੇ ਆ ਜਾਂਦੀ ਸੀ, ਆਪ ਜਾ ਕੇ ਕੱਢ ਲਓ, ਉਹਦੇ ਨਾਲ 8,000 ਬੰਦਾ ਜਿਹੜਾ ਸੀਗਾ ਉਹ ਲੇਡ ਆਫ ਕਰਤਾ। ਇਹਨਾਂ ਨੇ ਆਉਂਦਿਆਂ ਨੇ ਉਹ ਬਾਕਸ ਚੁਕਾਤੇ, ਕਿਉਂ ਕਨੇਡਾ 'ਚ ਸਨੋਹ ਪੈਂਦੀ ਆ, ਬੁੱਢਾ ਬੰਦਾ ਜਾ ਕੇ ਮੇਲ ਨਹੀਂ ਚੱਕ ਸਕਦਾ, ਉਹਦੀ ਪੈਨਸ਼ਨ ਆਈ ਆ ਜਾਂ ਉਹਨੇ ਬਿੱਲ ਦੇਣੇ ਆ, 8,000 ਬੰਦੇ ਨੂੰ ਵਾਪਸ ਉਹਨਾਂ ਨੇ, ਉਹਨੇ ਇਹ ਬੜੀਆਂ ਟੈਕਨੀਕਾਂ ਵਰਤੀਆਂ ਵੀ ਜਿਹੜੇ ਬੰਦੇ ਕੱਢੇ ਆ ਉਹਨਾਂ ਨੂੰ ਵਾਪਸ ਕਿਸ ਤਰ੍ਹਾਂ ਲਿਆਉਣਾ। ਹਾਲ ਦੀ ਘੜੀ ਬਹੁਤ ਵਧੀਆ ਸੋਚ ਚੱਲ ਰਹੀ ਹੈ ਇਹਨਾਂ ਦੀ, ਅਤੇ ਧੰਨਵਾਦ ਜੀ। ਮਿਹਰਬਾਨੀ ਮਿਹਰਬਾਨੀ, ਬਿਲਕੁਲ ਨਵੀਂ ਸੋਚ ਜਸਟਿਨ ਟਰੂਡੋ ਜਿਹੜੇ ਆ ਉਹ ਲੈ ਕੇ ਆਏ ਆ। ਨਵਤੇਜ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਸਾਰਾ ਬੈਕਗਰਾਊਂਡ ਸਾਨੂੰ ਦੱਸਿਆ, ਕਿਉਂਕਿ ਤੁਸੀਂ ਇਸ ਮੂਵਮੈਂਟ ਦੇ ਨਾਲ ਕਿਸੇ ਹੱਦ ਤੱਕ ਜੁੜੇ ਵੀ ਰਹੇ ਜੇ, ਇਹ ਬੈਕਗਰਾਊਂਡ ਦੱਸਣ ਵਾਸਤੇ ਬਹੁਤ ਬਹੁਤ ਧੰਨਵਾਦ। ਦੇਖਦੇ ਹਾਂ ਸਾਡੇ ਅਗਲੇ ਦਰਸ਼ਕ ਜਿਹੜੇ ਆ ਉਹ ਆਪਣਾ ਕੀ ਦ੍ਰਿਸ਼ਟੀਕੋਣ ਰੱਖਦੇ ਔਰ ਕੀ ਗੱਲ ਸਾਂਝੀ ਕਰਨੀ ਚਾਹੁੰਦੇ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ ਸਾਹਿਬ, ਮੈਂ ਚਰਨਜੀਤ ਸਿੰਘ ਗੁਮਟਾਲਾ ਬੋਲ ਰਿਹਾ ਜੀ। ਹਾਂਜੀ ਹਾਂਜੀ ਗੁਮਟਾਲਾ ਜੀ, ਥੋੜ੍ਹਾ ਜਿਹਾ ਬਰੀਫ ਪਲੀਜ਼। ਮੈਂ ਨਾ ਜੀ ਇਹ ਅਪੀਲ ਕਰਨੀ ਚਾਹੁੰਦਾ ਵਾਂ ਸਾਰਿਆਂ ਨੂੰ ਵੀ ਜਿਹੜੇ ਤੇ ਲਿਖਾਰੀ ਨੇ ਉਹਨਾਂ ਨੂੰ ਚਾਹੀਦਾ ਵਾ ਵੀ ਉਹ ਆਰਟੀਕਲ ਲਿਖਣ, ਇਹਨੂੰ ਉਧਾਰ ਬਣਾ ਕੇ ਅਮਰੀਕਾ ਕੈਨੇਡਾ ਨੂੰ ਵੀ ਜਿਹੜੀ ਭਾਰਤ ਸਰਕਾਰ ਆ ਉਹ ਗੁਜਰਾਤ ਜੋ ਮੁਸਲਮਾਨਾਂ ਦਾ ਕਤਲੇਆਮ ਹੋਇਆ ਉਹਦੇ ਬਾਰੇ, ਅਤੇ ਜਿਹੜਾ ਸਿੱਖਾਂ ਦਾ ਕਤਲੇਆਮ ਹੋਇਆ 1984 'ਚ ਉਹਦੇ ਬਾਰੇ ਮਾਫ਼ੀ ਮੰਗੇ ਇਸ ਤਰ੍ਹਾਂ ਹੀ, ਅਤੇ ਇਹਦੇ ਬਾਰੇ ਜਨਤਕ ਲਹਿਰ ਵੀ ਉਸਾਰੀ ਜਾਵੇ, ਇਹ ਮੈਂ ਗੱਲ ਕਹਿਣੀ ਚਾਹੁੰਦਾ, ਮੂਵਮੈਂਟ ਚਲਾਈ ਜਾਵੇ ਵਰਲਡ ਵਾਈਡ। ਬਿਲਕੁਲ ਸਹੀ ਕਿਹਾ ਜੀ, ਵੀ ਰਾਈਟਰਸ ਦੇ ਉੱਤੇ ਇੰਟੈਲੈਕਚੁਅਲਸ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਆ ਵੀ ਉਹ ਇਸ ਤਰ੍ਹਾਂ ਦਾ ਪ੍ਰੈਸ਼ਰ ਪਾਉਣ, ਇਹੋ ਜਿਹੀ ਮੂਵਮੈਂਟ ਬਣਾਉਣ ਜਿਹਦੇ 'ਤੇ ਸਾਡੇ ਵੀ ਇੱਥੇ ਇੱਕ ਨਵੀਂ ਸ਼ੁਰੂਆਤ ਹੋ ਸਕੇ। ਗੁਮਟਾਲਾ ਜੀ ਬਹੁਤ ਬਹੁਤ ਧੰਨਵਾਦ, ਇਨਫੈਕਟ ਤੁਸੀਂ ਆਪ ਹੀ ਰਾਈਟਰ ਜੇ, ਸੋ ਮੇਰੇ ਖਿਆਲ ਸ਼ੁਰੂਆਤ 'ਤੇ ਮੇਰੇ ਖਿਆਲ ਤੁਸੀਂ ਆਪ ਤੁਹਾਡੇ ਤੋਂ ਹੀ ਹੋਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ। ਦੇਖਦੇ ਹਾਂ ਸਾਡੇ ਅਗਲੇ ਕਾਲਰ ਕੀ ਕਹਿਣਾ ਚਾਹੁੰਦੇ। ਹੈਲੋ ਹੈਲੋ, ਹਾਂਜੀ ਭਾਈ ਸਾਹਿਬ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਮੈਂ ਜਸਜੀਤ ਸਿੰਘ ਗਿੱਲ ਬੋਲ ਰਿਹਾ ਜੀ, ਆਟੋਵਾ ਤੋਂ। ਹਾਂਜੀ ਜਸਜੀਤ ਸਿੰਘ ਜੀ, ਬਹੁਤ ਚੰਗਾ ਲੱਗਾ ਕਿ ਆਟੋਵਾ ਤੋਂ ਤੁਸੀਂ ਕਾਲ ਕਰ ਰਹੇ, ਸਾਨੂੰ ਬਹੁਤ ਘੱਟ ਕਾਲ ਆਟੋਵਾ ਤੋਂ ਆਉਂਦੀ ਆ, ਆਟੋਵਾ ਦੀ ਅਸੀਂ ਗੱਲ ਕਰ ਰਹੇ ਹਾਂ, ਦੱਸੋ ਕੀ ਵਿਚਾਰ ਨੇ ਤੁਹਾਡੇ। ਹਾਂਜੀ ਮੇਰੇ ਵਿਚਾਰ ਨੇ ਵੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਜੀ ਵੀ ਆਪਾਂ ਸਿੱਖ ਕੌਮ ਨੂੰ ਇੰਨੀ ਇੱਜ਼ਤ ਮਿਲੀ ਆ, ਤੇ ਇਹ ਭਾਰਤੀ ਮੀਡੀਆ ਇੰਡੀਆ ਮੀਡੀਆ ਇੰਨਾ ਮੈਨੂੰ ਲੱਗਦਾ ਇਹ ਦਿਖਾ ਨਹੀਂ ਰਿਹਾ ਹੈਗਾ ਜੀ, ਪਰ ਜੋ ਇੱਥੇ ਤੁਹਾਡਾ ਚੈਨਲ ਚੱਲਦੇ ਨੇ ਗਲੋਬਲ ਨਿਊਜ਼ ਮੈਂ ਅਸੀਂ ਸੁਣੀ ਦੀਆਂ ਨੇ, ਤੇ ਅਸੀਂ ਜ਼ਿਆਦਾ ਜਾਣੀ ਕਿ ਭਾਰਤੀ ਮੀਡੀਆ ਨੂੰ ਦੇਖਣ ਲੱਗੇ ਗਏ, ਤੁਹਾਡੇ ਨਿਊਜ਼ ਤੇ ਸਾਨੂੰ ਜ਼ਿਆਦਾ ਟਰੱਸਟ ਹੁੰਦਾ ਵੀ ਜੋ ਤੁਸੀਂ ਦਿਖਾ ਰਹੇ ਹੋ ਸਹੀ ਦਿਖਾ ਰਹੇ ਹੋ। ਮਿਹਰਬਾਨੀ ਜਸਜੀਤ ਜੀ, ਬਿਲਕੁਲ ਸਹੀ ਕਿਹਾ, ਮੈਂ ਵੀ ਦੇਖ ਰਿਹਾ ਸੀਗਾ ਔਰ ਦੇਖੂੰਗਾ ਕਿ ਅੱਜ ਕਿੰਨਾ ਕੁ ਮੀਡੀਆ ਇੱਥੇ ਕਵਰ ਕਰਦਾ ਵਾ। ਮੈਂ ਅੱਜ ਸਵੇਰੇ ਇੱਥੋਂ ਦੀ ਟ੍ਰਿਬਿਊਨ ਵੇਖ ਰਿਹਾ ਸੀ, ਅੰਗਰੇਜ਼ੀ ਟ੍ਰਿਬਿਊਨ, ਇੱਥੇ ਸ਼ੋਅ ਸ਼ੁਰੂ ਕਰਨ ਤੋਂ ਪਹਿਲਾਂ, ਔਰ ਮੈਂ ਦੇਖਿਆ ਕਿ ਬੈਕ ਪੇਜ ਦੇ ਉੱਪਰ ਮੇਰਾ ਖਿਆਲ ਆ ਇਹ ਜਿਹੜੀ ਨਿਊਜ਼ ਆ ਕਿਤੇ ਜ਼ਿਆਦਾ ਇੰਪੋਰਟੈਂਟ ਸੀਗੀ, ਵੀ ਇੱਕ ਦੂਜਾ ਮੁਲਕ ਜਿਹੜਾ ਵਾ ਸਾਡਾ ਇੱਕ ਫੰਕਸ਼ਨ ਇਸ ਤਰੀਕੇ ਦਾ
ਫੰਕਸ਼ਨ ਆਪਣੀ ਪੂਰੀ ਕੈਬਨਿਟ ਦੇ ਨਾਲ ਉੱਥੇ ਮਨਾ ਰਿਹਾ ਵਾ। ਮੇਰੇ ਖਿਆਲ ਇਹਦੀ ਇੱਕ ਡੈਫੀਨੇਟਲੀ ਬੈਟਰ ਕਵਰੇਜ ਚਾਹੀਦੀ ਸੀ। ਦੇਖਦੇ ਹਾਂ ਕਿ ਸਾਡੇ ਪੰਜਾਬੀ ਮੀਡੀਆ ਦੇ ਵਿੱਚ ਇਹਦੀ ਕਵਰੇਜ ਕਿਹੋ ਜਿਹੀ ਆਉਂਦੀ ਹੈ, ਲੇਕਿਨ ਮੇਨ ਸਟ੍ਰੀਮ ਮੀਡੀਆ 'ਚ ਵਾਕਈ ਜੋ ਮੈਂ ਹੁਣ ਤੱਕ ਵੇਖਿਆ ਵਾ ਕੋਈ ਬਹੁਤੀ ਕਵਰੇਜ ਨਹੀਂ ਆਈ। ਬਾਕੀ ਹਾਲੇ ਬਾਕੀ ਅਖਬਾਰਾਂ ਦੀ ਛਾਣਬੀਣ ਕਰਕੇ ਇਹਦੇ ਬਾਰੇ ਵੀ ਮੈਂ ਜ਼ਰੂਰ ਟਿੱਪਣੀ ਇੱਕ ਅੱਧੇ ਦਿਨ ਦੇ ਵਿੱਚ ਕਰੂੰਗਾ। ਬਹੁਤ ਧੰਨਵਾਦ ਜਸਜੀਤ ਜੀ। ਦੇਖਦੇ ਹਾਂ ਕਿ ਅਗਲੇ ਸਾਡੇ ਕਾਲਰ ਨੇ ਫਿਰ ਇੱਕ ਅੱਧੀ ਕਾਲ ਹੀ ਅਸੀਂ ਹੋਰ ਲੈ ਸਕਾਂਗੇ, ਉਹਨਾਂ ਦੇ ਕੀ ਵਿਚਾਰ ਨੇ। ਹੈਲੋ ਹੈਲੋ ਜੀ। ਹਾਂਜੀ ਭਾਅ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਗਗਨ ਬੋਲਦਾ ਜੀ ਸਿਆਟਲ ਤੋਂ। ਸਿਆਟਲ ਤੋਂ ਕੌਣ ਜੀ? ਗਗਨ ਬੋਲਦਾ ਜੀ। ਹਾਂਜੀ ਗਗਨ, ਹਾਂਜੀ ਗਗਨ ਜੀ, ਜ਼ਰਾ ਬਰੀਫ ਰਿਹੋ ਪਲੀਜ਼। ਹਾਂਜੀ ਬਿਲਕੁਲ, ਛੋਟੀ ਜਿਹੀ ਗੱਲ ਹੀ ਕਰਾਂਗਾ। ਹਾਂਜੀ ਮੈਂ ਸਿਰਫ ਇਹ ਫੈਕਟਸ ਤੇ ਫਿਗਰਸ ਤੇ ਜਾਣਨਾ। ਹਾਂ ਹਾਂ। 2% ਪਾਪੂਲੇਸ਼ਨ ਆਪਣੀ ਹੈਗੀ ਹੈ ਇੰਡੀਆ ਦੇ ਵਿੱਚ ਜੀ, ਸਿੱਖਾਂ ਦੀ, ਹੈਨਾ, ਤੇ 2% ਕੈਨੇਡਾ ਦੇ ਵਿੱਚ ਆਲਮੋਸਟ, ਹੈਨਾ ਜੀ, ਤੇ ਵਿੱਚੋਂ 20 ਆਪਣੇ MP ਹੈਗੇ ਆ ਜਿਹੜੇ ਪੰਜਾਬੀ ਓਰੀਜਨ ਦੇ ਨੇ, ਵਿੱਚੋਂ 2 ਆਪਣੇ ਪਾਕਿਸਤਾਨ ਵੱਲੋਂ ਵੀ ਹੈਗੇ ਆ, ਤੇ ਉਹਦੇ ਚੋਂ 5 ਮਿਨਿਸਟਰ ਨੇ ਜੀ। ਤੇ ਤੁਸੀਂ ਦੇਖੋ ਵੀ ਇੱਥੇ ਮਤਲਬ ਜੋ ਆਪਣੇ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ ਸੀਗੀਆਂ ਜੀ, ਉਹ ਤਾਂ ਹੁਣ ਪੂਰਾ ਮੁੱਲ ਦੇ ਰਹੇ ਨੇ ਰਾਈਟ, ਤੇ ਪਲੱਸ ਮਤਲਬ ਐਡੀ ਵੱਡੀ ਗੱਲ, ਮਤਲਬ ਦਿਸ ਇਜ਼ ਅ ਬਿਗ ਥਿੰਗ ਵੀ ਇੰਨਾ ਹੰਬਲ ਹੋ ਕੇ, ਨੀਵੇਂ ਹੋ ਕੇ ਉਹਨਾਂ ਨੇ ਪੁੰਨੀ ਖੱਟ, ਮਤਲਬ ਕਹਿ ਲਓ ਵੀ ਉਹਨਾਂ ਨੇ ਗੁੱਡਵਿਲ ਹੀ ਖੱਟੀ ਹੈ। ਬਿਲਕੁਲ ਬਿਲਕੁਲ ਸਹੀ ਕਿਹਾ ਗਗਨ ਜੀ, ਬਿਲਕੁਲ ਸਹੀ ਕਿਹਾ, ਕਿਉਂਕਿ ਹੁਣ ਸਮਾਂ ਖਤਮ ਹੋ ਰਿਹਾ ਵਾ, ਪਰ ਇੱਥੇ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਵਾਂ, ਮੇਰਾ ਆਪਣਾ ਖਿਆਲ ਹੈ ਕਿ ਸਾਡੇ ਲੀਡਰਾਂ ਨੂੰ ਵੀ ਇਹਨਾਂ ਮੁਲਕਾਂ ਤੋਂ ਅਤੇ ਇਹਨਾਂ ਸੁਸਾਇਟੀਆਂ ਤੋਂ ਕੋਈ ਸਬਕ ਲੈ ਕੇ ਸਫਾਈ ਦੇ ਕੇ ਇੱਕ ਨਵੀਂ ਸ਼ੁਰੂਆਤ ਕਰਨੀ ਚਾਹੀਦੀ ਆ। ਸ਼ੁਰੂਆਤ ਹੋ ਸਕਦੀ ਆ, ਇਹ ਸਭ ਕਰਨ ਲਈ ਇੱਕ ਵੱਡੇ ਜਿਗਰੇ ਦੀ ਲੋੜ ਹੈ, ਪਰ ਜੇ ਕੋਈ ਲੀਡਰ ਇਹ ਜਿਗਰਾ ਦਿਖਾਊਗਾ ਤਾਂ ਉਹ ਇਤਿਹਾਸ ਵਿੱਚ ਆਪਣਾ ਹਮੇਸ਼ਾ ਵਾਸਤੇ ਨਾਂ ਜਿਹੜਾ ਵਾ ਉਹ ਬਣਾ ਜਾਊਗਾ, ਕਿਉਂਕਿ ਹੁਣ ਦੁਨੀਆ ਦੇ ਵੱਖਰੇ ਵੱਖਰੇ ਹਿੱਸੇ ਇੱਕ ਓਵਰਆਲ ਗਲੋਬਲ ਵਿਲੇਜ ਦਾ ਹਿੱਸਾ ਨੇ। ਸੋ ਇਸ ਟ੍ਰੈਂਡ ਤੋਂ ਅਸੀਂ ਬਹੁਤੀ ਦੇਰ ਕਿਨਾਰਾ ਨਹੀਂ ਕਰ ਸਕਦੇ, ਸਾਨੂੰ ਇਸ ਪਾਸੇ ਵਧਣਾ ਹੀ ਪੈਣਾ ਵਾ, ਇਹ ਸਾਡੇ ਆਪਣੇ ਸਿਆਸੀ ਲੀਡਰਾਂ ਨੂੰ ਵੇਖਣਾ ਪਊ, ਦੂਜਿਆਂ ਬਾਰੇ ਵੀ ਆਪਾਂ ਸੋਚਣਾ ਸਿੱਖੀਏ। ਹੁਣ ਸਮਾਂ ਖਤਮ ਹੋ ਰਿਹਾ, ਹੁਣ ਆਪਾਂ ਕੱਲ੍ਹ ਮਿਲਾਂਗੇ ਤਾਜ਼ੀਆਂ ਖਬਰਾਂ ਅਤੇ ਤਾਜ਼ੇ ਵਿਚਾਰ ਲੈ ਕੇ। ਸਮਾਂ ਥੋੜ੍ਹਾ ਹੋਣ ਕਰਕੇ ਦੂਜਾ ਮਸਲਾ ਜਿਹੜਾ ਸੀ ਪਾਣੀਆਂ ਦਾ ਮਸਲਾ, ਉਹਦੇ 'ਤੇ ਆਪਾਂ ਗੱਲ ਨਹੀਂ ਕਰ ਸਕੇ, ਵਿਸ਼ੇ ਰਹਿ ਗਿਆ, ਉਸ ਬਾਰੇ ਕਿਸੇ ਹੋਰ ਦਿਨ ਫਿਰ ਵਿਚਾਰ ਕਰਾਂਗੇ। ਕੱਲ੍ਹ ਆਪਾਂ ਗੱਲ ਕਰਾਂਗੇ ਵਿਸਾਖੀ ਕਾਨਫਰੰਸਾਂ ਦੀ, ਕਿਸ ਨੂੰ ਇਹਨਾਂ ਵਿਸਾਖੀ ਦੀਆਂ ਕਾਨਫਰੰਸਾਂ ਵਿੱਚ ਕਿਸ ਪਾਰਟੀ ਨੂੰ ਕਿੰਨਾ ਹੁੰਗਾਰਾ ਮਿਲਿਆ, ਕਿਹੜੀ ਪਾਰਟੀ ਦੇ ਕਿਸ ਲੀਡਰ ਨੇ ਕੀ ਕਿਹਾ ਅਤੇ ਉਸ ਤੋਂ ਆਪਾਂ ਨੂੰ ਆਪਾਂ ਕੀ ਅੰਦਾਜ਼ਾ ਲਾ ਸਕਦੇ ਹਾਂ, ਇਹ ਆਪਾਂ ਕੱਲ੍ਹ ਵਿਚਾਰਾਂਗੇ। ਅੱਜ ਇੰਨੇ, ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।